टीवी के सारे दर्शकों नू मेरी वालों प्रेम भरी नमस्कार। जय गुरदेव, जय भीम, जय भारत। प्यारे दर्शको, मैं थोड़ा बिशन दास बैंस हमेशा की तरह थर्सडे अज देश प्रदेश प्रोग्राम लैके थोड़े सामने पेश होया हाँ। और हमेशा की तरह मेरा साथ देने लई मेरे प्यारे मित्र समाज वीकली दे चीफ एडिटर चंद्र जी, थोड़ा स्वागत है जी। थैंक यू वेरी मच दविंदर चंद्र जी, थोड़ा स्वागत है। सॉरी प्यारे दर्शको, असी प्रोग्राम जड़ा असी अज करना शुरू करने तो पहला असी अज भारत दे विच जो मौजूदा हालत है खास तौर पर किसानों की, असी उदे बारे एक दो गल्लां करनियां चाहते हाँ क्योंकि वह बहुत ही जरूरी हैं। इसलिए मामला बड़ा गर्म होया और किसानों की जिहड़ी स्ट्राइक हैगी कल्ली किसानों की नहीं रही, कल्ली पंजाब की ही नहीं रही, सारे भारत की उस स्ट्राइक हो गई और जदोजहद हो रही आ। और सिर्फ उदे विच किसान ही नहीं बाकी मजदूर भी उदे विच आके शामिल हो गए हैं। और मजदूरों तो अलावा बहुत सारे आर्टिस्ट, गाने वाले, जड़े ड्रामे करने वाले, फिल्मों वाले आ, ओ दे आर ऑल स्टैंडिंग विद द स्ट्राइक, विद द एजिटेशन, इन फुल सॉलीडैरिटी। उन्होंने नाल बिल्कुल उन्होंने नाल मोढ़े न मोढ़ा जोड़ के खड़े हैं। और इस करके आ कि लगातार गौरमेंट ने पहला तो 3 महीने 2 महीने कोई उन्हां दी बात नहीं पूछी जिसले पंजाब दे विच रौला पैंदा सीगा। और जिसले दिल्ली वल नूं उन्होंने मुख मोड़िया तो फिर उन्होंने सरकार नूं ते बाकी लोगों इस गल का डर पै गया कि दिल्ली बंद हो गई और दिल्ली दे विच समाज जाना बंद हो गया और खाना पीना बंद हो गया, आवाजाही बंद हो गई तो बहुत बुरी हालत होएगी। तो उन्होंने रोकने की तुहानू पता बड़ी कोशिश की गई और हरियाणे तो भी मतलब हरियाणा सरकार दे नाल रल के उन्होंने मिलिट्री पुलिस लाठियां वोटर कैना और हर हुंदा उन्होंने अथरू गैस कोशिश की किसानों नू रोकन दी पर फेल होए। अखीर उन्होंने मीटिंग बुलाई, परसों मीटिंग बुलाई और कोई उदा हल नहीं निकलिया। आज फिर 7-7.5 घंटे मीटिंग चली और उदा भी कोई हल नहीं निकलिया। एक लोक कचहरी है जिदे विच आम तौर पर फैसला होंदा प्यारे दर्शको, और लोक कचहरी का फैसला हमेशा ही डेमोक्रेसी दे विच सब नाल उपर होंदा है। सो अखीर ये हैगी आ कि अज भी जिसले फैसला नहीं होया, और बड़ी मजे की गल है कि जिसले दोपहर नूं रोटी पानी का वेला होया जां दोपहर तो बाद चाह पानी का वेला होया और जिहड़े डेलीगेट सरकार दे नाल मंत्रियों दे नाल गलबात करन गए सीगे उन्होंने ना तो उन्हां दा भोजन खाधा और ना ही उन्हां दी चाह पीती। तुसीं इस तों अंदाजा ला सकदे आ कि दोनों पासियां दे विच खास तौर पर जिहड़े प्रोटेस्ट करन वाले आ और उन्हां दे डेलीगेट आ उन्हां दे विच किन्ना रोह है, किन्ना गुस्सा है और किन्ना सच्चाई है, क्योंकि सरकार ने उन्हां नूं पहलां तो बदनाम करन दी कोशिश की कि अपोजिशन पार्टियां दे उकसाए होए हन, भड़काए होए हन, ये खालिस्तानी हन, ये पाकिस्तानी हैं, ये कौन हैं कौन नहीं, पर हुण रिकगनाइज करते हैं कि ये असली किसान हैं। सो प्यारे दर्शको, अज की गलबात जिहड़ी सिरे नहीं चढ़ी और परसों नूं यानी कि 5 तरीक नूं उन्होंने एक तो यह है कि भारत बंद का नारा लाया कि सारे बंद भारत दे विच आम स्ट्राइक होएगी और नाल ही है कि 5 तरीक नूं फिर सरकार दे नाल मीटिंग होएगी और 7 तरीक नूं एक ये भी ऐलान किया गया कि जिहड़े जिहड़े लोकां नूं कुछ खास चंगे काम करन लई भारत दे विच उन्हां नूं इनाम दिते गए सी, अवार्ड दिते गए सी, वह भी सड़कां दे उत्ते आ गए है। इहदा मतलब पढ़े लिखे बुद्धिजीवी लिखारी और टैलीविजन के प्रजेंटर ते होर भी उन्होंने कहा कि जिहड़े सानू तुसीं अवार्ड दित्ते ये भी वापस लै लो, अहीं तुहानूं रिकगनाइज नहीं करदे, ये जो कुछ तुसीं सानू दित्ता आ ये तुसीं वापस लै लो। सो ये इसलिए सिचुएशन है और इहदे नाल ही है कि बाहरले मुल्क एस यूके वालिया ने भी बहुत कुछ कहा कि तुसी बिल्कुल गलत कर रहे हैं। कनेडा दे प्राइम मिनिस्टर ने भी कहा और आस्ट्रेलिया दे प्राइम मिनिस्टर पार्लीमेंट दे विच बहस हुई कि ह्यूमन राइट जड़ा उदी बहुत
उलंघना हो रही है और इस करके UNO दी ह्यूमन राइट्स जिहड़ी कमेटी आ उन्होंने गौरमेंट नू एक पत्र लिखिया। उन्होंने कहा कि तुसी किसानां दे उत्ते जिहड़े कि शांतमई प्रोटेस्ट कर रहे सी और बिल्कुल उन्हों का डेमोक्रेटिक कंस्टीट्यूशन राइट है और तुसी उन्हों दे उत्ते अथरू गैस सुट्टे, उन्हों दे उत्ते पानी दियां कैनां वरतियां, उन्हों दे उत्ते पुलिस दियां लाठियां बरसाइयां और इहदा सानू जवाब दिओ, ये ह्यूमन राइट्स की जिहड़ी हैगी आ उलंघना है। सो दविंदर जी तुसी की कहना चाहो? जिहड़े तुसी गल कीती हैगी आ जिहड़े पानी दियां कैनां चलाईयां हैगियां जी और अथरू गैस सुट्टे, हुण जिद्दां हरियाणा जिहड़ी हैगी गवर्नमेंट जी जी ये उहदा तां हक नहीं सी बणदा कोई भी, बिल्कुल, क्योंकि जिहड़े मजारकार हैगे अज प्रदर्शन जिहड़े करन जा रहे सीगे, अपना रोस जाहर करन जा रहे सीगे, उह तां दिल्ली नूं जा रहे सी जी जी, उन्हीं तां सिर्फ सड़क दे उपर दी लंघ के जाणा सी, उहनूं हरियाणा गवर्नमेंट नूं रोकण दा कोई हक ही नहीं है। यूनो जिहड़ा उहने मतलब रोकिया भी इस तरीके नाल कि हिस्टरी दे विच इतिहास विच कदी होया नहीं है, बिल्कुल बिल्कुल, यूनो नहीं तां जिहड़े हैगे आ कोई दिखावा करन वाले यूनो मजारकार ਉਹ ਤਾਂ ਕਈ ਵਾਰੀ ਸੜਕਾਂ ਰੋਕਦੇ ਹੀ ਆ ਜੀ ਤੇ ਉਹ ਖੱਡੇ ਪੱਟ ਕੇ ਉਹ ਸਰਕਾਰ ਦੀ ਆਵਾਜਾਈ ਰੋਕਣ, ਪਰ ਇੱਥੇ ਸਰਕਾਰ ਰੋਕਦੀ ਆ ਈਵਨ ਖੱਡੇ ਪੱਟ ਦਿੱਤੇ, ਜਿਹੜੀ ਮੋਟਰਵੇ ਜਿਹੜੇ ਹੈਗੇ ਹਾਈਵੇ ਜਿਹੜੇ ਉੱਥੇ ਦੇ ਹੈਗੇ ਵੱਡੇ ਭਾਰੇ ਪੱਥਰ ਰੱਖ ਦਿੱਤੇ, ਵਿਚ ਵੈਰੀ ਵੈਰੀ ਰੋਂਗ। ਹੁਣ ਮਤਲਬ ਜਿੱਦਾਂ ਹੈਗਾ ਉੱਥੇ ਕਈ ਜਿਹੜੇ ਉੱਥੇ ਹਿੱਸੇ ਜਿਹਨੇ ਲਿਆ ਹੈਗਾ ਉਹਦੇ ਵਿੱਚੋਂ ਕਈਆਂ ਦੀ ਮੌਤ ਵੀ ਹੋ ਗਈ ਹੈਗੀ, ਬਹੁਤ ਬੁਰੀ ਹਾਲਤ ਹੋਈ, ਇਟ ਇਜ਼ ਵੈਰੀ ਬੈਡ, ਔਰ ਠੰਡ ਦੇ ਮੌਸਮ ਦੇ ਵਿੱਚ ਵੀ। ਪਰ ਜਿਹੜੀ ਗਵਰਨਮੈਂਟ ਹੈਗੀ ਆ, ਹੁਣ ਦੇਖੋ 2 ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਉਹਨਾਂ ਨੇ ਐਜੀਟੇਸ਼ਨ ਕੀਤੀ ਹੈਗੀ ਆ, ਉਹਦੇ 'ਤੇ ਵੀ ਉਹਨੀ ਨੋਟਿਸ ਗਵਰਨਮੈਂਟ ਨੇ ਨਹੀਂ ਲਿਆ। ਪਰ ਦੇਖੋ ਇੱਕ ਚੀਜ਼ ਇਹ ਹੈਗੀ ਆ ਕਿ ਆਹ ਜਿਹੜੀ ਐਜੀਟੇਸ਼ਨ ਆ ਕਿੰਨੇ ਸੁਚੱਜੇ ਤਰੀਕੇ ਨਾਲ, ਕਿੰਨੀ ਸ਼ਾਂਤਮਈ ਤਰੀਕੇ ਨਾਲ ਚੱਲੀ ਹੈਗੀ ਆ, ਬਹੁਤ ਵਧੀਆ, ਇੱਕ ਮਿਸਾਲ ਹੈ, ਇੱਕ ਮਿਸਾਲ ਆ, ਇੱਕ ਭਾਰਤ ਦੇ ਇਤਿਹਾਸ ਵਿੱਚ ਇੱਕ ਨਵੀਂ ਚੀਜ਼ ਹੈਗੀ ਆ, ਬਿਲਕੁਲ ਬਿਲਕੁਲ। ਔਰ ਉਹ ਜਿਹੜੀ ਸਰਕਾਰ ਹੈਗੀ ਆ ਉਹਨੂੰ ਅੱਤਵਾਦੀ ਦੱਸਦੀ ਆ, ਕਦੀ ਖਾਲਿਸਤਾਨੀ ਦੱਸਦੇ ਆ, ਕਦੀ ਉਹ ਕਹਿੰਦੇ ਕਿ ਗੁੰਮਰਾਹ ਕੀਤੇ ਉਹ ਹੈਗੇ ਆ, ਮਤਲਬ ਉਹ ਜਿਹੜੀਆਂ ਸਟੇਜਾਂ ਹੁਣ ਉਹ ਲੰਘ ਗਈਆਂ, ਉਹ ਹੈ ਨਹੀਂ। ਪਰ ਜਿਹੜੀ ਹੁਣ ਅੱਜ ਦੀ ਮੀਟਿੰਗ ਸੀਗੀ, ਮੀਟਿੰਗ ਤੋਂ ਬਾਅਦ ਜਿਹੜਾ ਉਹਦਾ ਆਊਟਕਮ ਹੋਇਆ ਹੈਗਾ, ਹੁਣ ਇਹ ਆ ਕਿ ਹੁਣ ਲੜਾਈ ਜਿਹੜੀ ਆ ਆਰ ਪਾਰ ਦੀ ਆ, ਔਰ ਹੁਣ ਜਿਹੜੀ ਇਹ ਲੜਾਈ ਆਰ ਪਾਰ ਦੀ ਆ ਤਾਂ ਇਹਦੇ ਵਿੱਚ ਜਿਹੜੇ ਹੋਰ ਵੀ ਲੋਕ ਹੈਗੇ ਆ ਉਹ ਵੀ ਇਹਦੇ ਨਾਲ ਰਲਣਗੇ, ਬਿਲਕੁਲ ਬਿਲਕੁਲ। ਜਿੱਦਾਂ ਬਹੁਤ ਸਾਰਿਆਂ ਨੇ ਜਦੋਂ ਤੁਸੀਂ ਦੱਸਿਆ ਕਿ ਆਪਣੇ ਜਿਹੜੇ ਹੈਗੇ ਆ ਅਵਾਰਡ ਵਗੈਰਾ ਵੀ ਵਾਪਸ ਕਰ ਦਿੱਤੇ ਹੈਗੇ ਆ ਇਹਦੇ ਪ੍ਰੋਟੈਸਟ ਦੇ ਸਹਿਯੋਗ ਲਈ, ਔਰ ਬਹੁਤ ਸਾਰੇ ਜਿੱਦਾਂ PMRB ਵਾਲੇ ਵੀ ਆਏ ਆ, BSP ਵਾਲਿਆਂ ਨੇ ਵੀ ਮੁਜ਼ਾਹਰੇ ਕੀਤੇ ਹੈਗੇ ਆ, ਉਹਨਾਂ ਨਾਲ ਸਪੋਰਟ ਕੀਤੀ ਹੈਗੀ ਆ, ਉਹ ਕਹਿੰਦੇ ਵੀ ਇਹਨਾਂ ਦੇ ਅਸੀਂ ਪੂਰੀ ਮਤਲਬ ਸਾਡੀ ਸਪੋਰਟ ਪੂਰੀ ਹੈਗੀ ਆ। ਚੰਦਰਸ਼ੇਖਰ ਆਜ਼ਾਦ ਨੇ ਕਿਹਾ ਕਿ ਸਾਡੀ ਜਿਹੜੀ ਜਿੱਦਾਂ PMRB ਨੈਸ਼ਨਲ ਲੈਵਲ 'ਤੇ ਹੈਗੀ ਆ, ਅਸੀਂ ਹਰ ਤਰੀਕੇ ਨਾਲ ਜਿੱਦਾਂ ਦਾ ਵੀ ਸਹਿਯੋਗ ਸਾਡੇ ਵੱਲੋਂ ਚਾਹੀਦਾ ਹੋਊਗਾ ਅਸੀਂ ਨਾਲ ਦੇਵਾਂਗੇ। ਪਰ ਆਈ ਥਿੰਕ ਜਿਹੜਾ ਕਿਸਾਨਾਂ ਦੀਆਂ ਮੰਗਾਂ ਤਾਂ ਜਾਇਜ਼ ਹੈ ਹੀ, ਬਿਲਕੁਲ, ਔਰ ਉਹਦੇ ਨਾਲ ਨਾਲ ਜਿਹੜੀ ਹੈਗੀ ਆ ਜਿਹੜੇ ਪ੍ਰਾਈਵੇਟਾਈਜੇਸ਼ਨ ਕੀਤੀ ਹੈਗੀ ਆ, ਜਿਹੜੀਆਂ ਨੌਕਰੀਆਂ ਖਤਮ ਕਰੀ ਜਾਂਦੇ ਹੈਗੇ ਆ, ਔਰ ਜਿਹੜਾ ਐਜੂਕੇਸ਼ਨ ਦਾ ਪੱਠਾ ਬਿਠਾਲੀ ਜਾਂਦੇ ਹੈਗੇ ਆ, ਯਾਨੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਜਿਹੜਾ EVM ਦਾ ਮਸਲਾ ਹੈਗਾ, ਇਹ ਸਾਰੇ ਮਸਲੇ ਆ ਐਕਚੁਲੀ ਇਹੋ ਜਿਹੇ ਗਵਰਨਮੈਂਟ ਆ, ਆਜ਼ਾਦੀ ਗਵਰਨਮੈਂਟ ਆਈ ਹੈਗੀ ਆ, ਇਹਨੇ ਭਾਰਤ ਦਾ ਨੁਕਸਾਨ ਹੀ ਕੀਤਾ ਹੈਗਾ, ਬਿਲਕੁਲ, ਲੋਕਾਂ ਨੂੰ ਤੰਗ ਕੀਤਾ, ਕਦੀ ਨੋਟਬੰਦੀ ਕਰ ਦਿੱਤੀ ਔਰ ਕਦੀ ਜਿਹੜੀ ਆ ਲੋਕਡਾਊਨ ਲਾ ਦਿੱਤਾ ਐਮਰਜੈਂਸੀ ਇਕਦਮ ਕਰਕੇ, ਕਦੀ GST ਕਰ ਦਿੱਤੀ। ਐਕਚੁਲੀ ਜਿਹੜਾ ਇਹ ਦੱਸਦੇ ਵੀ ਆ ਕਿ ਭਾਰਤ ਨੂੰ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈਗਾ, ਬਿਲਕੁਲ, ਪਰ ਨਹੀਂ, ਭਾਰਤ ਇੱਕ ਡੈਮੋਕ੍ਰੇਟਿਕ ਦੇਸ਼ ਹੈਗਾ, ਵੀ ਦਾ ਪੀਪਲ ਆਫ ਇੰਡੀਆ, ਇਹ ਲੋਕਾਂ ਦਾ, ਇੰਡੀਆ ਦੇ ਲੋਕਾਂ ਦਾ ਦੇਸ਼ ਆ, ਦੇਸ਼ ਆ, ਜਿੱਦਾਂ ਲੋਕ ਚਾਹੁਣਗੇ ਉਸ ਤਰੀਕੇ ਨਾਲ ਚੱਲਣਾ, ਇਹਨਾਂ ਨੂੰ ਚੁਣ ਕੇ ਭੇਜਿਆ ਹੈਗਾ ਕਿ ਤੁਸੀਂ ਜਾਣਾ ਔਰ ਲੋਕਾਂ ਦੇ ਬਿਹਤਰੀ ਵਾਸਤੇ ਕੰਮ ਕਰਨਾ ਹੈਗਾ, ਬਿਲਕੁਲ, ਯੂਨੋ ਲੋਕਾਂ ਨੂੰ ਮੁਲਕ ਹੋਰ ਤਰੱਕੀ ਵੱਲ ਜਾਵੇ ਜਿਹਦੇ ਨਾਲ ਲੋਕਾਂ ਦਾ ਜੀਵਨ ਜਿਹੜਾ ਆਸਾਨ ਹੋਵੇ, ਸੌਖਾ ਹੋਵੇ, ਬਿਲਕੁਲ, ਵਰਲਡ ਵਿੱਚ ਤਰੱਕੀ ਹੋਵੇ, ਲੋਕਾਂ ਨੂੰ ਹੁਣ ਦੇਖੋ ਸੰਵਿਧਾਨ ਸਾਡਾ ਇਹ ਕਹਿੰਦਾ ਕਿ ਹਰ ਬੱਚੇ ਨੂੰ ਜਿਹੜਾ 14 ਸਾਲ ਤੱਕ ਹੈਗਾ ਉਹਦੀ ਜਿਹੜੀ ਐਜੂਕੇਸ਼ਨ ਆ ਫ੍ਰੀ ਹੋਣੀ ਚਾਹੀਦੀ ਆ, ਬਿਲਕੁਲ ਬਿਲਕੁਲ, ਔਰ ਇਹ ਸਾਰਾ ਕੁਝ ਪ੍ਰਾਈਵੇਟ ਕਰੀ ਜਾਂਦੇ, ਪ੍ਰਾਈਵੇਟਾਈਜ਼ ਕਰੀ ਜਾਂਦੇ ਹੈਗੇ, ਬਿਲਕੁਲ, ਉਹ ਸਿਰਫ ਅਡਾਨੀ ਅੰਬਾਨੀ ਨੂੰ ਵੇਚੀ ਜਾਂਦੇ ਹੈਗੇ ਆ, ਮਤਲਬ ਜਿਹੜੀ ਲੜਾਈ ਆ ਹੁਣ ਸਿਰਫ ਇਹ ਆਪਣੇ ਜਿਹੜੇ ਆ ਖੇਤੀ ਦੇ
तीन जेडे उन्हें लो पास किया ना कानून बनाया सिर्फ उत्थे तक सीमित रह के लड़न वाली नहीं है। बिल्कुल हाँ जी, ये आर पार की लड़ाई आ जेडे जां तां मनुवादी रहणगे जां संविधान नूं मनण वाले रहणगे। बिल्कुल, मतलब जे लोग चाहते कि संविधान के नाल मुल्क चले तो लोगों को चाहिए कि इस जरा जिहड़ा हुण किसान अंदोलन हैगा इहदी सपोर्ट करो सारे रल के इहदे नाल, और जिहड़ा मोदी एंड कंपनी हैगी बीजेपी दी आरएसएस दी जिहड़ी नीति हैगी उह तों छुटकारा पाउण लई इह जिहड़ी गंदी टीम अगे आई वा उहदे लई संघर्ष करना चाहीदा और इहनूं लंबे करके साह लैणा चाहीदा हैगा। इह असूलां दी लड़ाई है। दैट्स राइट, और असूलां दे उत्ते इह आ कि उहनां दी हार होणी चाहीदी है। दूसरी गल मैं तुहानूं दसणी चाहुंदा दविंदर जी, इह कि मैं अज ही एक खबर पढ़ी आ कि जिहड़े बच्चों के वजीफे आ स्कॉलरशिप है 11वीं और 12वीं दे जी, वह अगे पंजाब दे विच तां रौला पैंदा सी वी इक मंत्री इन्ना वह वजीफे दे पैसे खा गया, पर ऑल इंडिया बेस दे उत्ते जिहड़े आ ਉਹ ਖਰੇ ਕਿੰਨੇ ਲੱਖ ਹੈਗੇ ਆ, ਲੱਖਾਂ ਦੀ ਤਾਦਾਦ ਦੇ ਵਿੱਚ ਉਹ ਬੱਚਿਆਂ ਦੇ ਵਜ਼ੀਫੇ ਉਹ ਬੰਦ ਕਰ ਦਿੱਤੇ ਗਏ। ਉਹ ਇਸ ਤਰ੍ਹਾਂ ਆ ਕਿ ਜਿਹੜੇ ਵਜ਼ੀਫੇ ਮਿਲਦੇ ਆ ਉਹਦੇ ਵਿੱਚੋਂ ਜਿਹੜਾ ਫਰਜ਼ ਕਰ ਲਓ 1000 ਰੁਪਈਆ 100 ਰੁਪਈਆ ਮਿਲਦਾ, 60 ਰੁਪਈਏ ਗੌਰਮੈਂਟ ਤੋਂ ਆਉਂਦੇ ਆ, 40 ਰੁਪਈਏ ਜਿਹੜੀ ਸਟੇਟ ਗੌਰਮੈਂਟ ਦਿੰਦੀ ਆ। ਔਰ ਹੋਇਆ ਕਿ ਇੱਕ ਗੱਲ ਜਿਹੜੀ ਆ ਪੜਦੇ 'ਚ ਉਹਨਾਂ ਨੇ ਅੱਜ ਤਾਂ ਹੀ ਰੱਖੀ ਆ, ਮੋਦੀ ਗੌਰਮੈਂਟ ਨੇ ਆਉਂਦਿਆਂ ਹੀ 15 ਦੇ ਵਿੱਚ 2015 ਤੋਂ ਬਾਅਦ 17 ਦੇ ਵਿੱਚ ਉਹਨਾਂ ਨੇ ਜਿਹੜਾ 60% ਦੇਣਾ ਸੀਗਾ ਉਹ ਉਹਨਾਂ ਨੇ ਕੱਟ ਕੇ 10% ਕਰ ਦਿੱਤਾ। ਹਾਂਜੀ, ਔਰ ਜਿਹੜੀਆਂ ਸਟੇਟ ਗੌਰਮੈਂਟਾਂ ਸੀਗੀਆਂ ਉਹ 40% ਦਿੰਦੀਆਂ ਸੀ, ਉਹਨਾਂ ਨੂੰ 40 ਦੇ ਬਜਾਏ 90% ਦੇਣਾ ਪਿਆ, ਸਿਰਫ 10% ਸੈਂਟਰ ਗੌਰਮੈਂਟ ਤੋਂ ਆਉਂਦਾ ਸੀਗਾ। ਅੱਛਾ, ਹੋਇਆ ਕੀ ਇਹ ਆ ਕਿ ਕਈ ਸਰਕਾਰਾਂ ਜਿਹੜੀਆਂ ਉਹਨਾਂ ਦੇ ਜਿਹੜੇ ਬਜਟ ਹੈਗੇ ਆ ਉਹ ਅੱਗੇ ਹੀ ਗਾਹਾਂ 'ਤੇ ਗਾਹਾਂ ਉਹਨਾਂ ਨੇ ਬੰਨੇ ਹੁੰਦੇ ਆ, ਉਹ ਅਫੋਰਡ ਨਹੀਂ ਕਰ ਸਕੇ ਉਹਨਾਂ ਨੂੰ। ਸਰਕਾਰਾਂ ਦੇ ਬਜਟ ਦੀ ਗੱਲ ਹੈ ਕਿ ਜਿਹੜੀ GST ਆ ਨਾ ਉਹ ਸੈਂਟਰ ਗੌਰਮੈਂਟ ਇਕੱਠੀ ਕਰਦੀ ਆ, ਔਰ ਉਹਨੂੰ ਇਕੱਠੀ ਕਰਕੇ ਉਹਨੂੰ ਸਟੇਟਾਂ ਨੂੰ ਦੇਣੀ ਹੁੰਦੀ ਆ। ਉਹ ਨਹੀਂ ਦਿੱਤੀ, ਉਹ ਦਿੱਤੀ ਨਹੀਂ ਹੈਗੀ, ਮਤਲਬ ਸਟੇਟ ਵਾਲੇ ਦਾ ਆਲਰੇਡੀ ਮਤਲਬ ਤੰਗ ਹੈਗੇ ਆ ਉਹਦਾ, ਉਹਨਾਂ ਦੇ ਇੱਕ ਤਰ੍ਹਾਂ ਦੀਆਂ ਮਿਹਨਤਾਂ ਕਰਦੇ ਵੀ ਸਾਨੂੰ ਦਿਓ ਸਾਡਾ ਪੈਸਾ ਤਾਂ ਦਿਓ, ਮਤਲਬ ਸਟੇਟ ਦਾ ਹੱਕ ਹੈ ਉਹ ਸਟੇਟ ਨੂੰ ਮਿਲਣਾ ਚਾਹੀਦਾ। ਬਿਲਕੁਲ, ਸੈਂਟਰ ਗੌਰਮੈਂਟ ਉਹਨਾਂ ਨੂੰ ਦਿੰਦੀ ਨਹੀਂ ਹੈਗੀ। ਸੋ ਪਿਆਰੇ ਦਰਸ਼ਕੋ, ਵੈਰੀ ਕੁਇਕਲੀ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ ਉਹਦੇ 'ਤੇ ਬਹੁਤ ਅਸਰ ਪੈ ਰਿਹਾ। ਅਸੀਂ ਅੱਗੇ ਕਿਹਾ ਸੀਗਾ ਕਿ ਇਹ ਇਸ਼ੂ ਬਹੁਤ ਲੰਬਾ ਚੌੜਾ, ਇਹਦੇ ਉੱਤੇ ਅਸੀਂ ਫਿਰ ਗੱਲਬਾਤ ਕਰਾਂਗੇ। ਅੱਜ ਅਸੀਂ ਖਾਸ ਤੌਰ 'ਤੇ ਕਿਉਂਕਿ ਅੱਜ 3 ਤਰੀਕ ਹੈਗੀ ਹੈ ਦਸੰਬਰ, ਔਰ 6 ਤਰੀਕ ਇੱਕ ਬਹੁਤ ਹੀ ਅਹਿਮ ਦਿਨ ਹੈ, ਉਹ ਦਿਨ ਜਾਂ ਤਾਂ ਅਸੀਂ ਉਸ ਤੋਂ ਬਾਅਦ ਪ੍ਰੋਗਰਾਮ ਕਰਦੇ ਜਾਂ ਅਸੀਂ ਅੱਜ ਉਹ ਤੋਂ ਪਹਿਲਾਂ ਪ੍ਰੋਗਰਾਮ ਕਰ ਰਹੇ ਹਾਂ। ਇਤਿਹਾਸ ਦੇ ਵਿੱਚ ਇੱਕ ਉਹ ਦਿਨ ਹੈ ਜਿਸ ਦਿਨ ਭਾਰਤ ਹੀ ਨਹੀਂ ਸਾਰੀ ਦੁਨੀਆ ਦੀ ਇੱਕ ਮਹਾਨ ਹਸਤੀ, ਪਿਆਰੇ ਦਰਸ਼ਕੋ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਸਾਡੇ ਨਾਲੋਂ ਹਮੇਸ਼ਾ ਲਈ ਵਿਛੜ ਗਈ ਸੀ। ਇਹ ਉਹ ਦਿਨ ਹੈ ਜਿਸ ਦਿਨ ਬਾਬਾ ਸਾਹਿਬ BR ਅੰਬੇਦਕਰ, ਬੋਧੀਸਤਵ ਭਾਰਤ ਰਤਨ ਬਾਬਾ ਸਾਹਿਬ BR ਅੰਬੇਦਕਰ ਕਈ ਸਾਲ ਬਿਮਾਰੀ ਨਾਲ ਲੜਦੇ ਹੋਏ 6 ਦਸੰਬਰ 1956 ਨੂੰ ਸਾਨੂੰ ਅਲਵਿਦਾ ਕਹਿ ਗਿਆ ਸੀ। ਇਹ ਇੱਕ ਸਾਡੇ ਲਈ ਬਹੁਤ ਹੀ ਦੁੱਖਦਾਇਕ ਘੜੀ ਹੈਗੀ ਆ ਜਿਹੜਾ 6 ਦਸੰਬਰ ਦਾ ਦਿਨ ਹੈ, ਪਿਆਰੇ ਦਰਸ਼ਕੋ, ਔਰ ਭਾਰਤ ਲਈ ਵੀ ਤਕਰੀਬਨ ਸਾਰੀ ਦੁਨੀਆ ਦੇ ਜਿਹੜੇ ਦਬੇ ਕੁਚੜੇ ਜਾਂ ਮਜ਼ਦੂਰ ਲੋਕ ਆ ਉਹਨਾਂ ਲਈ ਇੱਕ ਬਹੁਤ ਐਸਾ ਦਿਨ ਹੈਗਾ ਜਿਸ ਦਿਨ ਵੀ ਸਮਝ ਲਓ ਕਿ ਭਾਰਤ ਦੇ ਦਿਲ 'ਚੋਂ ਇੱਕ ਭਾਰਤ ਦੇ ਸਰੀਰ 'ਚੋਂ ਇੱਕ ਦਿਲ ਕੱਢ ਦਿੱਤਾ ਗਿਆ ਸੀ। ਬਾਬਾ ਸਾਹਿਬ ਇੱਕ ਦਿਲ ਸੀਗਾ ਭਾਰਤ ਦਾ, ਔਰ ਅਸੀਂ ਉਹਨੂੰ ਜਾਂ ਉਹ ਕਿਉਂਕਿ ਉਹ ਬੁੱਧ ਕਨਵਰਟ ਹੋਏ ਸੀਗੇ, ਔਰ ਇਨ ਬੁੱਧਿਜ਼ਮ ਉਹਨੂੰ ਇਹ ਕਹਿੰਦੇ ਕਿ ਬਾਬਾ ਸਾਹਿਬ ਮਹਾਪਰਿਮਾਨ ਦਿਨ ਉਹਨਾਂ ਦਾ ਜਿਹੜਾ ਸੀਗਾ ਉਸ ਦਿਨ ਇਹ ਮੰਨਿਆ ਜਾਂਦਾ। ਉਹਦਾ ਮਤਲਬ ਇਹ ਹੁੰਦਾ ਕਿ ਜਿਸਲੇ ਬਾਬਾ ਸਾਹਿਬ ਪਰਿਣਾਮ ਦਿਨ ਮਤਲਬ ਪਰਿਨਿਰਵਾਣ ਦਿਨ ਜਿਹੜਾ ਹੈਗਾ ਉਹ ਇਹ ਹੈਗਾ ਕਿ ਜਨਮ ਮਰਨ ਦੇ ਚੱਕਰ ਤੋਂ ਇਨਸਾਨ ਛੁੱਟ ਜਾਂਦਾ, ਕਰਮ ਕਾਂਡ ਦੇ ਚੱਕਰ ਤੋਂ ਛੁੱਟ ਜਾਂਦਾ, ਔਰ ਜਿਹੜਾ ਹੈਗਾ ਵੀ ਮਰਨ ਤੋਂ ਬਾਅਦ ਸਵਰਗਾਂ ਨਰਕਾਂ ਦੇ ਲਾਰੇ ਆ ਉਹ ਖਤਮ ਹੋ ਜਾਂਦੇ ਆ, ਔਰ ਐਸੇ ਧਰਤੀ ਦੇ ਵਿੱਚ ਉਮਰ ਭੋਗਣ ਤੋਂ ਬਾਅਦ ਉਹਨਾਂ ਨੂੰ ਮੁਕਤੀ ਮਿਲ ਜਾਂਦੀ ਹੈ। ਸੋ ਇਹ ਦਿਲ ਦੀ ਗੁਰਾਈ ਤੋਂ ਅਸੀਂ ਉਹਨਾਂ ਨੂੰ ਅੱਜ, ਪਿਆਰੇ ਦਰਸ਼ਕੋ, ਕੋਟੀ ਕੋਟੀ ਪ੍ਰਣਾਮ ਕਰਦੇ ਹਾਂ, ਔਰ ਆਪਣੇ ਤਹਿ ਦਿਲ ਤੋਂ ਉਹਨਾਂ ਨੂੰ ਆਪਣੇ ਸ਼ਰਧਾ ਦੇ ਪੁੱਲ ਭੇਂਟ ਕਰਦੇ ਹਾਂ। ਦਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਸਾਧੂ ਸਾਧੂ, ਬਿਲਕੁਲ, ਜਿਹੜਾ ਬਾਬਾ ਸਾਹਿਬ ਦਾ
परिनिर्वाण है उसके उत्ते उन्होंने नमन करते हैं और उन्होंने याद करते हैं उन्होंने किए कामों को याद करते हैं करके अज जो असं फल खा रहे हैं ये बाबा साहब के लाए दरख्त का फल है बिल्कुल जो असं खा रहे हैं और वह पूरा समाज पूरा समाज पूरा भारत पूरी औरत जाति बाबा साहब के किते जड़े उन्होंने काम है वह लाभ लैके मतलब वो असं अज सुख मान रहे जोड़ा भी है बिल्कुल तो हम सू भी चाहिए कि असी भी उन्होंने काम कीतिया कामों अगे तोरीए बिल्कुल क्योंकि असी उन्होंने फल बूटे बूटे लाए वह फल अज खाते हैं साडा भी जो फर्ज बनता कि असी भी कुछ यहोजा काम करिए कि जड़िया आने वाली पीढ़ियां है उन्होंने भी फल मिल सके बिल्कुल जी बाबा साहब ने मतलब अपने कहा कि यह जरा कारवा है अज जिथे तक मैं लैके आया बड़िया मुसीबत और बड़े विरोधा के बावजूद मैं इतने तक लैके आया मैं अपने फॉलोअर्स को आस करता कि घट्टो घट जे इस कारवा अगे लैके जाओ पर जे अगे लैके नहीं जा सकते घट्टो घट इतने रहने पिछे हर हालत पिछे नहीं जान देना चाहिए बिल्कुल सो ये अपन अज बाबा साहब के परिनिर्वाण के वास्ते सानू प्रण करना चाहिए जो बाबा साहब का कारवा है उसनू अगे लैके जाना चाहिए वो पिछे नहीं जाना चाहिए क्योंकि बाबा साहब ने सानू जिन्ने हक लैके दिते जिन्नी सहूलत लैके दित्तियां वो सिर्फ एक बाबा साहब से बिल्कुल जिन्होंने कल्या ने इन्ना संघर्ष किया इन्नी जद्दोजहद करके मतलब उन्होंने सानू सारे हक लैके दिते हर तरह दी सहूलत लैके दित्तियां एजुकेशन का वोट का हक लैके दिता असीं आपां उहदे बारे गल करदे आं पर असीं अज करोड़ों की गिणती विच आ बिल्कुल करोड़ों की गिनती बच्चे और साढ़े करोड़ों की गिनती जो पढ़े लिखे लोग आ बिल्कुल उन्होंने होंदया होंदया अज जिहड़े साढ़े बाबा साहब ने एक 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 इंसान ने हक लैके दिते सीगे वो साढ़े कोल खुश रहे आ असी उहदी देखभाल नहीं कर सकते बिल्कुल वोट का हक जिहड़ा चोरी कर लिया उन्होंने यानो अनइंप्लॉयमेंट जिहड़ी आ खत्म हो रही है एजुकेशन जिहड़ी आ बंद की जा रही है सो रिजर्वेशन बंद कर दी हैगी यानो हाले तक भी जरा पिंड घोड़ी से बैठ के नहीं जा सकते साइकिल से नहीं जा सकते चपला पा के नहीं जा सकते मुछ रखण से हाले तक भी पाबंदी है यानो सो ये अपन बनता कि हम जो करोड़ा ही लोग है पूरे भारत के लोग है वह बाबा साहब के दिते संविधान उहदे कीते कामां नूं उहदियां दित्तियां सहूलतां नूं याद करन और उहदे संघर्ष वास्ते जो बाबा साहब ने रास्ता दस्सिया है एजुकेट ऑर्गेनाइज एजिटेट सारे इकट्ठे होके बिना किसी भेदभाव तो किसी बिना जात पात तो जात पात का खंडन करते हुए समाज में एक बनाते हुए जोड़ा आपको तरक्की वालू बदलना चाहिए है बिल्कुल बिल्कुल तो बाबा साहब प्यारे दर्शकों एक दसना जरूरी है कि 14 अप्रैल 1891 उन्हों का जन्म होया और उन्हों का देहांत जोड़ा जिदा मैं क्या 6 दिसंबर 1956 नूं होया हैलो जी जागर दे जय पीन कौन थे कितों साहब जी हैलो जी मैं मोहला क्रीमपुरी कनेडा तो बोल रहा जी क्रीमपुरी जी थोड़ा स्वागत है कांछी टीवी ते जी बहुत बहुत थोड़ा धन्यवाद तुसीं अपने एडिटोरियल दे विच बहुत सारियां गल्लां कीतियां बाबा साहब दियां भी कीतियां ते मौजूदा सरकार दा भी तबसरा तुसीं बहुत चंगे ढंग नाल देखिया थैंक यू जी अपने आप संविधान क्यों नकारिया संविधान हक बहाल करन दा सबक नहीं भरिया चोर दरवाजे
ਨਹੀਂ ਕਰਦਾ ਹੈ ਪਰ ਲਿਖੀਆਂ ਕੰਮਾਂ ਦੀ ਤੂੰ ਪਰਵਾਹ ਨਹੀਂ ਕਰਦਾ ਉਹਨਾਂ ਦਾ ਟੈਲੈਂਟ ਤੈਨੂੰ ਨਜ਼ਰ ਨਹੀਂ ਆਉਂਦਾ ਆਪਣੇ ਕਾਸਟਾਂ ਨੂੰ ਬਿਨਾਂ ਟੈਲੈਂਟ ਤੋਂ ਦੋਸ਼ੀ ਬਣਾਉਂਦਾ ਉਸ ਸੰਵਿਧਾਨ ਨੂੰ ਤੂੰ ਮੱਥਾ ਟੇਕ ਕੇ ਜੀਵਨ ਤੇਰਾ ਮਨੁੱਖ ਸਿਮਰਤੀ ਵੇਖੇ ਜਿਹਨਾਂ ਦੀਆਂ ਵੋਟਾਂ ਨਾਲ ਤੇ ਫਤਿਹ ਹੈ ਪਾਈ ਉਹਨਾਂ ਦੇ ਉੱਤੇ ਜੁਰਮਾਂ ਦੀ ਝੜੀ ਲਗਵਾਈ ਜੁਰਮ ਹੁੰਦੇ ਦੇਖ ਉੱਤੇ ਵੀ ਤੂੰ ਅੱਖਾਂ ਮੀਟੇ ਡਾਲਮਾਂ ਦੀ ਖੁੱਲੀ ਡਾਲਮਾਂ ਨੂੰ ਖੁੱਲੀ ਛੋਟ ਹੈ ਤੇਰੇ ਰਾਜ ਦੇ ਅੰਦਰ ਕੀ ਰਾਜ ਕਰਨ ਦਾ ਇਹੀ ਹੈ ਤੇਰਾ ਮੰਤਰ ਬਹੁਜਨਾਂ ਨਾਲ ਮੰਜ ਠਗੀ ਦਾ ਕੀਤਾ ਹਿਸਾਬ ਇਸਦਾ ਕਰਨਗੇ ਬਹੁਜਨ ਜਬ ਜੀਤਾ ਬੁੱਢੀ ਤੇਰੀ ਸਦਾ ਚੜੀ ਨਹੀਂ ਰਹਿਣੀ ਵਾਰੀ ਤਾਂ ਤੇਰੇ ਦੇਖਦੇ ਦੇਖਦੇ ਹੀ ਆਉਣੀ ਹਿਸਾਬ ਤੇਰੇ ਕੰਮਾਂ ਦਾ ਫਿਰ ਹੋ ਜਾਊ ਬਹੁਜਨ ਦੀ ਅਦਾਲਤ ਵਿੱਚ ਢੁਕਣਾ ਪੈ ਜਾਊ ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਆਖਰ ਅਸਰ ਹੁੰਦਾ ਹੈ ਬੰਦਾ ਤੂੰ ਸਮਝੇ ਲੋਕ ਕੀ ਜਾਣਨ ਮੇਰੀ ਸਿਆਸਤ ਮੇਰੀ ਸਿਆਸੀ ਕਲਾ ਨੂੰ ਨਾ ਪਹਿਚਾਨਣ ਬਾਬਾ ਸਾਹਿਬ ਦੇ ਪੰਜ ਧਾਮ ਅਗਾਨੇ ਅੰਬੇਦਕਰ ਦੇ ਅਗਜਾਨੀਆਂ ਨਾਲ ਨਾ ਤੇਰੇ ਜਰਾਨੇ ਉੱਚੀਆਂ ਜਾਤਾਂ ਦੇ ਤੂੰ ਧਾਵੇ ਚੱਡੇ ਇੱਕ ਬਹੁਜਨਾਂ ਦੀਆਂ ਵੋਟਾਂ ਤੇ ਰੱਖੇ ਦੋਹਰੀ ਮਾਨਸਿਕਤਾ ਦਾ ਨਾਟਕ ਕਦੋਂ ਤੱਕ ਚੱਲੂ ਬਹੁਜਨ ਜਾਤੀ ਪੀ ਐਮ ਦੀ ਕੁਰਸੀ ਵੱਲੋਂ ਥੈਂਕ ਯੂ ਜੀ ਵੈਰੀ ਨਾਈਸ ਪਿਆਰੇ ਦਰਸ਼ਕੋ ਅਸੀਂ ਇਹ ਕਹਿਣਾ ਚਾਹੁੰਦੇ ਸੀ ਕਿ ਬਾਬਾ ਸਾਹਿਬ ਨੇ ਬੇਸ਼ੱਕ ਉਹ ਸਾਡੇ ਨਾਲੋਂ ਵਿਛੜ ਗਏ ਆ ਪਰ ਉਹ ਸਾਡੇ ਨਾਲ ਬਿਲਕੁਲ ਹਮੇਸ਼ਾ ਸਾਡੇ ਨਾਲ ਹਨ ਉਹਨਾਂ ਦੀਆਂ ਲਿਖਤਾਂ ਉਹਨਾਂ ਦਾ ਅਸੂਲ ਉਹਨਾਂ ਦਾ ਮਿਸ਼ਨ ਔਰ ਉਹਨਾਂ ਦਾ ਇਤਿਹਾਸ ਲਾਇਬ੍ਰੇਰੀਆਂ ਭਰੀਆਂ ਪਈਆਂ ਹਨ ਔਰ ਸਾਡੇ ਨਾਲ ਹਮੇਸ਼ਾ ਉਹ ਕਾਇਮ ਹਨ ਜੇਕਰ ਅਸੀਂ ਇਹ ਇਸ ਗੱਲ ਨੂੰ ਸਮਝੀਏ ਔਰ ਪੜ੍ਹੀਏ ਉਹਦੇ 'ਤੇ ਅਮਲ ਕਰੀਏ ਉਹਨਾਂ ਨੇ ਬਿਲਕੁਲ ਆਪ ਕਿਹਾ ਸੀਗਾ ਹੈਲੋ ਜੀ ਜੈ ਗੁਰਦੇਵ ਜੈ ਭੀਮ ਕੌਣ ਅਤੇ ਕਿੱਥੋਂ ਸਾਹਿਬ ਜੀ ਹਾਂਜੀ ਪ੍ਰੇਮਾਨ ਜੀ ਤੁਹਾਡਾ ਸਵਾਗਤ ਹੈ ਕਾਸ਼ੀ ਟੀ ਵੀ 'ਤੇ ਜੀ ਦੇਖੋ ਜੀ ਅੱਜ ਜਿਹੜਾ ਨਾ ਕਿਸਾਨ ਦੀ ਹਾਲਤ ਹੋਈ ਆ ਜੀ ਉਹਦਾ ਕਸੂਰਵਾਰ ਕਿਸਾਨ ਆਪ ਆ ਉਹ ਕਿੱਦਾਂ ਕਿਉਂਕਿ ਕਿਸਾਨਾਂ ਨੇ ਨਾ ਤਾਂ ਸੰਵਿਧਾਨ ਦੀ ਕਦਰ ਕੀਤੀ ਕਦੇ ਔਰ ਨਾ ਉਹਨਾਂ ਨੇ ਪੜਿਆ ਤੇ ਨਾ ਮਜ਼ਦੂਰ ਦਾ ਸਾਥ ਦਿੱਤਾ ਮਜ਼ਦੂਰ ਨੂੰ ਹਮੇਸ਼ਾ ਲਤਾੜਿਆ ਹੀ ਹੈ ਮਜ਼ਦੂਰ ਨੇ ਜਦੋਂ ਤੱਕ ਕਿਸਾਨ ਨਾਲ ਕੰਮ ਕੀਤਾ ਲੇਕਿਨ ਉਹਦਾ ਪੂਰਾ ਹੱਕ ਨਹੀਂ ਕਦੇ ਵੀ ਦਿੱਤਾ ਨਾ ਉਹਨੂੰ ਗੱਲ ਨਾਲ ਲਾਇਆ ਅੱਜ ਕਿਸਾਨ ਇਸ ਕਰਕੇ ਜਦੋਂ ਸੰਵਿਧਾਨ ਇਹ ਜਿਹੜੇ ਪਹਿਲਾਂ ਤਾਂ ਇਹ ਲਾਲੇ ਪੰਡਿਤ ਜੀ ਕਰਦੇ ਰਹੇ ਬੜਾ ਇਹਨਾਂ ਨੂੰ ਉਸੇ ਉੱਤੇ ਚੱਕਿਆ ਇਹਨਾਂ ਨੇ ਜਦੋਂ ਹੁਣ ਉਹਨਾਂ ਪੰਡਤਾਂ ਨੇ ਇਹਨਾਂ ਦਾ ਸਾਰਾ ਕੁਝ ਖੋਣ ਦੀ ਹੱਦ ਤੱਕ ਆ ਗਏ ਆ ਫਿਰ ਇਹਨਾਂ ਨੂੰ ਹੁਣ ਸੰਵਿਧਾਨ ਵੀ ਯਾਦ ਆਇਆ ਤੇ ਨਾਲ ਮਜ਼ਦੂਰ ਵੀ ਯਾਦ ਆਇਆ ਲੇਕਿਨ ਅਗਰ ਜੇ ਪਹਿਲਾਂ ਤੇ ਅੱਜ ਤੋਂ 70 ਸਾਲ ਪਹਿਲਾਂ ਇਹਨੇ ਸੰਵਿਧਾਨ ਪੜਿਆ ਹੁੰਦਾ ਸੰਵਿਧਾਨ ਦੀ ਕਦਰ ਕਰਦੇ ਔਰ ਮਜ਼ਦੂਰ ਦਾ ਸਾਥ ਦਿੰਦੇ ਉਹਨੂੰ ਗੱਲ ਨਾਲ ਲਾਉਂਦੇ ਤੇ ਅੱਜ ਤੱਕ ਇਹ ਹਾਲਤ ਜਿਹੜੀ ਹੈ ਨਾ ਕਿਸਾਨ ਦੀ ਕਦੇ ਨਹੀਂ ਹੋ ਸਕਦੀ ਸੀ ਲੇਕਿਨ ਇਹਨਾਂ ਨੇ ਹੁਣ ਵੀ ਅਗਰ ਕੋਈ ਇਹਨਾਂ ਕੋਲ ਟਾਈਮ ਹੈਗਾ ਅਗਰ ਮਜ਼ਦੂਰ ਨੂੰ ਉਹਦਾ ਬਰਾਬਰ ਦਾ ਹੱਕ ਉਹਨੂੰ ਗੱਲ ਨਾਲ ਲਾਉਣ ਔਰ ਈਵੀਐਮ ਮਸ਼ੀਨਾਂ ਦੇ ਉੱਤੇ ਜਿਹੜਾ ਹੈ ਨਾ ਇਹ ਪੂਰਾ ਸਾਥ ਦੇਣ ਤੇ ਈਵੀਐਮ ਮਸ਼ੀਨਾਂ ਦੇ ਨਾਲ ਹੀ ਜਿਹੜੀ ਗੌਰਮੈਂਟ ਆ ਕੇ ਆਪਣੀ ਮਨਮਰਜ਼ੀ ਦੇ ਨਾਲ ਕਾਨੂੰਨ ਕਿਸੇ ਤਰ੍ਹਾਂ ਦੇ ਵੀ ਬਣਾ ਸਕਦੀ ਹੈ ਬਿਲਕੁਲ ਲੇਕਿਨ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਪੂਰਾ ਲਿਖਿਆ ਹੋਇਆ ਹੈਗਾ ਕਿਸੇ ਵੀ ਸਟੇਟ ਨੂੰ ਕਿਸੇ ਵੀ ਸੈਂਟਰ ਗੌਰਮੈਂਟ ਨੂੰ ਕੋਈ ਵੀ ਕਾਨੂੰਨ ਜਿਹੜਾ ਬਣਾਉਣਾ ਉਹ ਸੰਵਿਧਾਨ ਦੇ ਅਨੁਸਾਰ ਬਣਾਉਣਾ ਪਏਗਾ ਲੇਕਿਨ ਜਿੰਨੇ ਵੀ ਇਹਨਾਂ ਨੇ ਕਾਨੂੰਨ ਬਣਾਏ ਆ ਅੱਜ ਤੋਂ ਲੈ ਕੇ
2014 ਤੋਂ ਲੈ ਕੇ ਹੁਣ ਤੱਕ ਜਿੰਨੇ ਕੋ ਸਾਰੇ ਸੰਵਿਧਾਨ ਦੇ ਉਲਟ ਬਣਾਏ ਆ ਔਰ ਇਹਦੇ ਵਿੱਚ ਮਨੁੱਖਤਾ ਦੀ ਜਿਹੜਾ ਬਹੁਤ ਘਾਣ ਇਹ ਕਰ ਰਹੇ ਆ। ਅਗਰ ਇਹ ਕਾਨੂੰਨ ਅੱਜ ਇਹਨਾਂ ਨੇ ਵਾਪਸ ਨਾ ਲਿਆ ਤਾਂ ਇਹ ਕੱਲ ਨੂੰ ਆਉਣ ਵਾਲਾ ਜਿਹੜਾ ਮਜ਼ਦੂਰ ਵੀ ਆ ਕਿਸਾਨ ਵੀ ਆ ਹੋਰ ਵੀ ਜਿਹੜਾ ਸਾਰਾ ਤਬਕਾ ਹੈ ਨਾ ਉਹ ਵੀ ਇਸ ਚੱਕੀ ਦੇ ਵਿੱਚ ਪੀਸਿਆ ਜਾਊਗਾ। ਲੇਕਿਨ ਇਹਨਾਂ ਨੂੰ ਚਾਹੀਦਾ ਇਸ ਵੇਲੇ ਮਜ਼ਦੂਰਾਂ ਦਾ ਸਾਥ ਦੇਣ। ਮਜ਼ਦੂਰ ਇਸ ਵੇਲੇ ਉਹਨਾਂ ਦੇ ਨਾਲ ਬਰਾਬਰ ਖੜਾ ਆ ਲੇਕਿਨ ਅੱਗੇ ਆਉਣ ਵਾਸਤੇ ਜਦੋਂ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਤਾਂ ਮਜ਼ਦੂਰਾਂ ਦਾ ਸਾਥ ਜ਼ਰੂਰ ਲੈਣਾ ਚਾਹੀਦਾ, ਮਜ਼ਦੂਰਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਤਾਂ ਕਿ ਅਗਰ ਮਜ਼ਦੂਰ ਅਤੇ ਕਿਸਾਨ ਇੱਕ ਮੁੱਠ ਹੋ ਜਾਣਗੇ ਤਾਂ ਭਾਰਤ ਦੀ ਗੌਰਮੈਂਟ ਕਿਹਾ ਪੂਰਾ ਦੇਸ਼ ਬਦਲ ਕੇ ਰੱਖ ਸਕਦੇ ਆ। ਇਹ ਗੱਲ ਤੁਹਾਡੀ ਮਾਨ ਜੀ ਬਿਲਕੁਲ ਸਹੀ ਹੈਗੀ ਆ। ਜਦੋਂ ਦੀ BJP ਗੌਰਮੈਂਟ ਬਣੀ ਆ 2014-15 ਤੋਂ ਉਦੋਂ ਦੇ ਹੀ ਉਸ ਗੌਰਮੈਂਟ ਦੇ ਵਿੱਚ ਮੈਨੂੰ ਇਹ ਕਹਿਣ ਦੀ ਬਿਲਕੁਲ ਕੋਈ ਹਿਜਕ ਨਹੀਂ ਕਿ ਅਕਾਲੀ ਪਾਰਟੀ ਦੇ MP ਜਿਹੜੇ ਆ ਜੀ ਉਹ ਗੱਦੀਆਂ ਲਈ ਉੱਥੇ ਉਹਨਾਂ ਦੇ ਨਾਲ ਸਾਂਝੀਦਾਰ ਬਣੇ ਰਹੇ, ਬਿਲਕੁਲ ਮੰਤਰੀ ਬਣੇ ਰਹੇ। ਔਰ ਹੁਣ ਵੀ ਇਹ ਆ ਕਿ ਪਰਨੀਤ ਕੌਰ ਨੇ ਜਿਹੜਾ ਅਸਤੀਫਾ ਦਿੱਤਾ ਹੈਗਾ ਸਿਰਫ ਇਸ ਕਰਕੇ ਆ ਕਿ ਇਹੋ ਜਿਹਾ ਇਸ਼ੂ ਜਿਹੜਾ ਪੰਜਾਬ ਦੇ ਸਾਰੇ ਕਿਸਾਨਾਂ 'ਤੇ ਔਰ ਮਜ਼ਦੂਰਾਂ ਦੇ ਉੱਤੇ ਇਹ ਲਾਗੂ ਹੁੰਦਾ ਸੀਗਾ ਔਰ ਇਸ ਕਰਕੇ ਉਹਨੇ ਦੇਖਿਆ ਕਿ ਮੇਰਾ ਜਿਹੜਾ ਪੋਲੀਟੀਕਲ ਫਿਊਚਰ ਹੈਗਾ ਉਹ ਇਸੇ ਗੱਲ ਦੇ ਵਿੱਚ ਹੈਗਾ ਕਿ ਮੈਂ ਅਸਤੀਫਾ ਦੇ ਦਿਆਂ। ਇਸੇ ਕਰਕੇ ਉਹਨੇ ਅਸਤੀਫਾ ਦੇ ਦਿੱਤਾ ਔਰ ਦਿੱਤਾ ਮੋਦੀ ਦੀ ਸਲਾਹ ਦੇ ਨਾਲ। ਤੁਹਾਡੀ ਗੱਲਬਾਤ ਬਿਲਕੁਲ ਸਹੀ ਆ, ਥੈਂਕ ਯੂ ਫੋਰ ਤੁਹਾਡਾ ਟੈਲੀਫੋਨ ਕਰਦਾ। ਹੈਲੋ ਜੀ, ਜੈ ਗੁਰਦੇਵ, ਜੈ ਭੀਮ, ਕੌਣ ਅਤੇ ਕਿੱਥੋਂ ਸਾਹਿਬ ਜੀ? ਹਾਂਜੀ, ਜੈ ਗੁਰਦੇਵ ਜੀ। ਹਾਂਜੀ ਚਮਰ ਸਾਹਿਬ। ਹਾਂਜੀ ਜੀ, ਕਿਸਾਨਾਂ ਦੀ ਜਿਹੜੀ ਗੱਲ ਆ ਜੀ ਜੀ, ਇਹ ਜਿਹੜਾ ਹਰਿਆਣਾ ਨਾ ਸਟੇਟ ਸਟੇਟ ਜੀ ਜੀ, ਇਹ ਹਿੰਦੂ ਸਟੇਟ, ਇਹ 1983 'ਚ ਇੰਦਰਾ ਗਾਂਧੀ ਨੇ ਹਰਿਆਣਾ ਨੂੰ ਪੰਜਾਬ ਦੇ ਨਾਮ ਬਣਾ ਤਾ ਜੀ, ਇਹਨੂੰ ਬਣਾ ਕੇ ਇਹਨਾਂ ਦਾ ਸਟੇਟ ਰੈਲੀ ਸੈਂਟਰ ਬਣਾ ਤਾ ਜੀ ਜੀ। ਜੀ ਥੈਂਕ ਯੂ, ਥੈਂਕ ਯੂ, ਥੈਂਕ ਯੂ ਫੋਰ ਕਾਲਿੰਗ। ਪਿਆਰੇ ਦਰਸ਼ਕੋ, ਅੱਜ ਅਸੀਂ ਖਾਸ ਤੌਰ 'ਤੇ ਜਿਹੜਾ ਕਿਸਾਨਾਂ ਦੀ ਗੱਲ ਜਾਂ ਮੋਦੀ ਦੀ ਗੱਲ ਨਹੀਂ ਕਰਨੀ, ਅੱਜ ਬਾਬਾ ਸਾਹਿਬ ਉਹਨਾਂ ਦਾ ਪਰਿਨਿਰਵਾਣ ਦਿਨ ਜਿਹੜਾ ਅਸੀਂ ਉਹਦੇ 'ਤੇ ਗੱਲਬਾਤ ਕਰ ਰਹੇ ਹਾਂ। ਔਰ ਕਿਉਂਕਿ ਬਾਬਾ ਸਾਹਿਬ ਸਾਡੇ ਕੋਲੋਂ 6 ਦਸੰਬਰ 1956 ਨੂੰ ਵਿਛੜ ਗਏ ਸੀ ਔਰ ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਹ ਪ੍ਰੋਗਰਾਮ ਦੇ ਰਹੇ ਹਾਂ। ਔਰ ਜਿਹੜਾ ਵੀ ਕੋਲਰ ਹੈਗਾ ਸ਼ਰਧਾ ਦੇ ਫੁੱਲ ਜ਼ਰੂਰ ਭੇਂਟ ਕਰੋ ਔਰ ਬਾਬਾ ਸਾਹਿਬ ਦੀ ਕੁਰਬਾਨੀ ਨੂੰ ਯਾਦ ਕਰੋ। ਅਸੀਂ ਸਾਰਾ ਟਾਈਮ ਜਿਹੜਾ ਹੈਗਾ ਉਹ ਹੋਰ ਇਸ਼ੂਆਂ 'ਤੇ ਨਹੀਂ ਲਾਉਣਾ ਚਾਹੁੰਦੇ, ਕਿਉਂ ਜੀ? ਜੀ ਹਾਂਜੀ, ਦਵੇ ਜੀ, ਬਾਬਾ ਸਾਹਿਬ ਹੁਣੀ ਕਿਹਾ ਸੀ ਕਿ ਜਦ ਤੱਕ ਸੰਵਿਧਾਨ ਜੀਂਦਾ ਆ ਅਤੇ ਤੁਸੀਂ ਇਹ ਸਮਝੋ ਕਿ ਮੈਂ ਜੀਂਦਾ ਹਾਂ ਜਦ ਤੱਕ ਸੰਵਿਧਾਨ ਜੀਂਦਾ ਹੈ। ਹੈਲੋ ਜੀ, ਜੈ ਗੁਰਦੇਵ, ਜੈ ਭੀਮ, ਕੌਣ ਅਤੇ ਕਿੱਥੋਂ ਸਾਹਿਬ ਜੀ? ਜੈ ਗੁਰਦੇਵ, ਜੈ ਭੀਮ ਸਰਕਾਰ, ਮੈਂ ਦੀਵਾਨ ਸਿੰਘਾ ਬੋਲ ਰਿਹਾ। ਦੀਵਾਨ ਜੀ, ਤੁਹਾਡਾ ਸਵਾਗਤ ਹੈ ਕਾਂਸ਼ੀ TV 'ਤੇ, ਕੀ ਕਹਿਣਾ ਚਾਹੁੰਦੇ ਹੋ? ਬਸ ਤੁਹਾਡੇ ਭਰਾ ਬੈਠੇ ਮੈਨੂੰ ਬਹੁਤ ਹੀ ਪਿਆਰੇ ਲੱਗ ਰਹੇ ਆ, ਬਹੁਤ ਹੀ ਕਮਾਲ ਕਰ ਰਹੇ ਆ। ਥੈਂਕ ਯੂ ਜੀ। ਮੈਂ ਅੱਜ ਬਾਬਾ ਸਾਹਿਬ ਬਾਰੇ ਪੜ੍ਹਨਾ ਚਾਹੁੰਦਾ ਹਾਂ। ਹਾਂ ਹਾਂ ਜੀ, ਕਹਿੰਦੇ ਲਿਖਿਆ ਗਲੀਆਂ ਵਿੱਚ ਰੋਂਦੇ ਸੱਖਾਂ ਦਾ ਸੱਖਾਂ ਮੁੱਢ। ਹਾਂਜੀ ਹਾਂਜੀ ਜੀ, ਜਦੋਂ ਆਇਆ ਇਹ ਘਰ ਖੁਸ਼ੀਆਂ ਸੀ, ਜਦੋਂ ਚੱਲਿਆ ਜੱਗ ਨੂੰ ਆ ਚੱਲਿਆ, ਬੰਦ ਸ਼ੂਤਰਾ ਨਹੀਂ ਦਰਵਾਜ਼ੇ ਸੀ ਜੀ। ਉਹਨੇ ਉਦੋਂ ਦਿਖਾਇਆ ਸੀ ਪੜ੍ਹ ਕੇ ਦਲਿਤਾਂ ਦੇ ਵਿਦਿਆ ਪੜ੍ਹਨੇ ਦਾ ਹੱਕ ਲਿਆ ਸਰਕਾਰੋਂ ਸੀ ਲੱਗ ਕੇ, ਸਦੀਆਂ ਤੋਂ ਜੇ ਸਾਥ ਚਾਲੂ ਸੀ ਉਸ ਹੱਥ ਵਿੱਚ ਕਲਮ ਕਲਮ ਫੜਾ ਚੱਲਿਆ, ਜਦੋਂ ਆਇਆ ਉਹ ਦੁਨੀਆ ਤੇ। ਹਾਂਜੀ ਜੀ ਜੀ, ਥੈਂਕ ਯੂ। ਕਰ ਮਨੂ ਸਮ੍ਰਿਤੀ ਨੂੰ ਪਾਸੇ ਭਾਰਤੀ ਸੰਵਿਧਾਨ ਬਣਾਇਆ ਹੈ, ਹੱਕ ਦਿੱਤੇ ਬਰਾਬਰ ਦੇ ਸਭ ਨੂੰ, ਇਹ ਚਮਤਕਾਰ ਦਿਖਾਇਆ ਹੈ। ਜੋ ਪਤਨੀ ਕਦੇ ਨਹੀਂ ਸੀ ਪਤੀ ਬਣੀ ਜੀ, ਉਹਨੂੰ ਰਾਸ਼ਟਰਪਤੀ ਬਣਾ ਚੱਲਿਆ ਜਦੋਂ ਆਇਆ ਇਸ ਦੁਨੀਆ ਤੇ। ਜੀ ਜੀ, ਬੰਦਾ ਨਹੀਂ ਪੜ੍ਹੀ
बिल्कुल बिल्कुल हाँ जी बहुत ही बढ़िया जी, बहुत बढ़िया। थैंक यू जी, थैंक यू जी, बहुत अच्छी श्रद्धांजलि। और बाबा साहब ने खुद आप कहा सेगा कि लाइफ शुड बी ग्रेटर दैन लौंग। लंबी लाइफ नालों छोटी लाइफ जिहदे विच तुसी कुछ ना कुछ करो कम्यूनिटी ले, देश ले, मनुखता ले। सो अज असी इस गल दे उत्ते ही असी पहरा देना चाहुंदे प्यारे दर्शकों। जिस तरह दविंदर हुणी कहा कि बाबा साहब ने एक गल कही सी अखीर च, वो नानक जात नानक चंद रत्तू उन्हां दे सिपा सलार सन, और तकरीबन वो 25 किलोमीटर वो रहिंदे सीगे, और उन्होंने रोज़ रात नूं आउणा ते जाणा। उन्हां दे मतलब सैकटरी सीगे, टाइपिंग का काम बहुत करते सीगे वह। और एक दिन वो दसदे सी, उन्होंने किताब भी एक लिखी है, उहदे विच भी लिखा कि उन्होंने मैनू दस्या इत्थे कई बार आए आ, मेरी तो बहुत दफा उन्हां नाल गलबात होई आ, रिश्तेदारी सीगी। और वो कहिंदे कि एक दिन बाबा साहब ने मैनू कहा, मैं बाद च सुणाउणा। हैलो जी, जय गुरदेव, जय पीर कौते किथों साहब जी जी। राम लाल जी, मैं प्रेम मान जी, सॉरी प्रेम मान जी, हाँ जी। मैं क्यों, बाबा साहब ने देखो साडे वास्ते किन्नी स्ट्रगल करके जी संविधान लिख के दिता, सानू हर एक चीज का हक लेके दिता जी, लेकिन उन्होंने लाइफ जी साडे समाज लई, पूरे भारत लई इंसानियत ने लगाई है, उन्होंने जो परिवार है उन्होंने बहुत बहुत कोटी कोटी प्रणाम करता होया, अपने पूरे परिवार वालों श्रद्धांजलि, उन्होंने श्रद्धा के फुल भेट करता, इन्ना ही कहता होया। जय भीम, जय भारत। थैंक यू प्यारे दर्शकों। जिहड़ियां फोटो स्क्रीन ते तुसी देख रहे हैं, ये बंबे दे विच जिथे उन्हां दा दाह संस्कार किया सीगा, चैत्या भूमि उहनूं कहिंदे आ। और वो जगह पहले थोड़ी जिही सीगी, हुण तकरीबन 25 एकड़ जिहड़ी आ, वो मान लो तकरीबन 5-6 साल हो इत्थे फैक्ट्री की जगह सीगी, वो उस चैत्या भूमि बाबा साहब दे इर्द गिर्द जिहड़ी आ वो बिल्कुल वो नाँ लग दी है। और उस जगह दे उत्ते ये बहुत बहुत बड़िया बड़िया प्लैना है, पार्क बनूगा, म्यूजियम बनूगा, बड़े हाल बनूगे, क्योंकि लोगों लई उत्थे जिहड़े आउंदे हैगे टूरिस्ट, उन्हां लई बहुत इन्नी अच्छी जगह नहीं जिन्ने टूरिस्ट उत्थे आउंदे। दविंदर जी तुहानूं वी पता, बाबा साहब जी सब तो उच्ची स्टैचू जिहड़ा ना दुनिया दी उत्थे लगनी है। बिल्कुल बिल्कुल है जी, बिग प्रोजेक्ट हैगा उह। हाँ, तो प्यारे दर्शकों असी मैं वो गल दस रहा सीगा कि नानक चंद रत्तू हुणी, वो एक दिन बाबा साहब ने कहा कि नानक चंद कल तू थोड़ा सवेरे आ जाई काम ज़्यादा करने वाला, और नानक चंद हुणी तकरीबन वो सवेरे ही आ गए। हैलो जी, जय गुरदेव, जय भीम कौन साहब जी, जय गुरदेव, जय भीम जी। हाँ जी, कौन साहब जी, हाँ जी, थोड़ा स्वागत है कांछी टीवी ते जी। थैंक यू, बिल्कुल जी, हाँ जी, थैंक यू, थैंक यू जी। प्यारे दर्शकों, नानक चंद रत्तू जी जिसले सवेरे आए, वो पहला नालों भी एक घंटा पहला आ गया, तो उन्होंने आस्ता दरवाजा जिहड़ा सीगा वो माड़ा जिहा खुला सीगा, ते अंदर थोड़ा जिहा उन्हां नूं आवाज़ आई। आवाज़ किहो जिही आई, शॉर्टकट करदा, वो बाबा साहब रात नूं रो रहे सन, हिचकियां जिहड़ियां बच्चियां दियां सीगियां हुंदियां जिस तरह हिचकियां लै के वो रो रहे सन। और नानक चंद जी वो डर गए भी पता नहीं की गल हुई। हैलो जी, जय गुरदेव, जय पी कौन ते किथों साहब जी,
स्वागत है कांची टीवी ते की कहना चाहुंदे आ कविता सुना दियो कविता सुना दियो श्रद्धांजलि दी विद्या जखू बोल रही हां जी ते कविता मैं सुनाउंदी हां सब तो पहला तो मैं बाबा साहब अंबेडकर जी नु श्रद्धा दे फुल अर्पण करदी हां बिल्कुल हां जी हां जी तुसी बहुत जानकारी दे रहे हैं वीर जी बहुत गल्लां दा पता लगदा जेड़ा नहीं सी पता सानू पता लगदा तुहाडे तों जी मैं ज्यादा ना टाइम लेंदी होई मैं एक कविता सुनाउंदी हां बिल्कुल बिल्कुल हां जी ए जी डॉक्टर चमनलाल मम्मन जी दी कलम तों लिखी गई है हां हां जी एक कविता मैं सुनाउंदी हां जी जी कुछ इस तरह है कहंदे आ कि आजादी तो मंगी आजादी तो मंगी तू जीण दी आजादी आ तेरा साह इनकलाबी तेरी सोच इनकलाबी आ तेरा साह इनकलाबी तेरी सोच इनकलाबी आ तू हिम्मत दा हिमाला तू साहस दा सागर तू खुशियां दा सोमा तू दुख दा सौदागर बिल्कुल थैंक यू जी कहंदे तू कर्मा नू किरत नाल घड़ना सिखाया तू कर्मा नू किरत नाल घड़ना सिखाया अहिंसा नू हिंसा नाल लड़ना सिखाया अगे आ जी कहंदे तू जन्नत जहन्नम दे फंदे उड़ाए तू जन्नत जहन्नम दे फंदे उड़ाए जो रब सी कहोंदे मुड़ बंदे बनाए जो रब सी कहोंदे मुड़ बंदे बनाए तू एहसास को मंत्री नू दिल चो मिटाया एक नीच तो नेता बन के विखाया बिल्कुल बिल्कुल जी थैंक यू जी एक नीच तो नेता बन के विखाया अगे आ जी कहंदे सदियां दे सुत्यां च होश भरेगा सदियां दे सुत्यां च होश भरेगा भीम जी तेरा नाम गरीबां च जोश भरेगा बिल्कुल भीम जी तेरा नाम गरीबां च जोश भरेगा आखरी लाना आ जी कहंदे तेरे नक्शे पाँव ते जो भी चलणगे तेरे नक्शे पाँव ते जो भी चलणगे चंद ओ सूरज सितारे बणगे अज ना भुल के भी तेनू कोई मरिया कहेगा अज ना भुल के भी तेनू कोई मरिया कहेगा मिशन तेरा जिंदा है जिंदा रहेगा मिशन तेरा जिंदा है जिंदा रहेगा थैंक यू वेरी नाइस वेरी नाइस ये जी जी बीजी कविता में आकर यही कहांगी जो बाबा साहब अंबेडकर जी का मिशन है जिसे तक साड़ी आवाज ऐसी बुलंद करांगे उन्हां दा जो जीवन है मिशन है साडा आज एक अंग बन गया साडे तो कभी अलग नहीं हो सकता थैंक यू थैंक यू मैं नमो बुद्धाय जय पी नमो बुद्धाय जय पी थैंक यू जी मैं दस रहा सी दविंदर जी हां जी भाई सॉरी ते उन्होंने नारचंद नूरी कहिंदे भी असी कहिंदे भी मैं हौसला करके दरवाजा खोलिया और मैं नज़दीक गया और मेरा हौसला नहीं पैंदा सीगा उन्हां नूं बुलाउण दा जां पुछण दा और कहिंदे भी बहुत हौसला करके क्योंकि वो इन्नी हस्ती सी उन्हां तों डरदे सीगे है जी और हर गल बड़े सोच समझ के उन्हां दे मोहरे खड़े हो के कहनी पैंदी सी ओह मैनूं दसदे सी पे उन्हां दा जिहड़ा तब तेज जिहनूं कहिंदे आ ना तब तेज वो बहुत सीगा खैर पुछ लिया कि बाबा साहब की गल है थोनू तुसी इस तरह क्यों आज हैलो जी जयगुरदेव जय भीम कौन थे कितों साहब जी हैलो जयगुरदेव जी जय भीम जय भारत मैं बलविंदर कौर तो होता फ्रैंकफुर्ट तो जर्मनी तो बोल रही हाँ थोड़ा स्वागत है जी थैंक यू बाबा साहब नू असी जी शरदा दे फुल भेंट करदे आ जो उन्होंने साडे वास्ते कीता असी तां उन्हां दा देना दे नहीं सकदे बिल्कुल थैंक यू ठीक है जी थैंक यू थैंक यू जी जय गुरुदेव जी धन गुरुदेव थैंक यू जय गुरुदेव जी और उन्होंने पूछया कि बाबा साहब की गल है थानू को दुख तकलीफ है जो तुम पानी थानू चाहिए उन्होंने ख्याल पे रोंदे तो है कि बीमार रेंदे है ज़्यादा इस करके तो उन्होंने जल्द वो चुप कर गए फिर किन्ने चिर बाद कहते फिर मैं बाद दे विच फिर पूछया कि बाबा साहब दसो की गल है मैं पानी लियावा जां दुआ लियावा वो कहिंदा नानक जंद बैठ जा बैठ गया कहिंदा मैं वो कहिंदे भई के मैनू इस गल का बहुत फिक्र है हैलो जी जागरदेव जय पी कौन तो कितों साहब जी नमस्कार थोड़ा स्वागत है जी भजन भजन सिंह हाँ जी मैं टॉपिक से मैं नहीं आज गल करनी जी जी
ਮੈਂ ਇਹ ਆ ਕਿ ਮੇਰਾ ਖਿਆਲ ਹੈ ਕਿ ਮੈਂ ਇਸ ਤੋਂ ਬਾਅਦ ਹਾਂਜੀ ਇਸ ਪ੍ਰੋਗਰਾਮ 'ਚ ਹਿੱਸਾ ਨਹੀਂ ਲੈਣਾ ਚਾਹੁੰਦਾ ਜੀ ਜੀ ਉਹਦੀ ਵਜ੍ਹਾ ਇਹ ਹੈਗੀ ਆ ਦੇਖੋ ਮੈਂ ਮੇਰਾ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ ਯੂ ਵੈਰੀ ਟੈਲੈਂਟ ਪੀਪਲ ਵੈਰੀ ਐਜੂਕੇਟਡ ਪੀਪਲ ਇੱਦਾਂ ਦੀ ਗੱਲ ਨਹੀਂ ਕੋਈ ਵੀ ਹੈਗੀ ਜੀ ਜੀ ਮੈਂ ਤੁਹਾਡੇ ਬੁਲਹੰਟਰ ਗਿਆ 2 ਸਾਲ ਪਹਿਲਾਂ ਹਾਂ ਹਾਂ ਤੁਹਾਨੂੰ ਮੈਂ ਪਹਿਲੀ ਵਾਰ ਉੱਥੇ ਦੇਖਿਆ ਅੱਛਾ ਮੈਂ ਵੀ ਤੇ 2 ਮਿੰਟ ਬੋਲਿਆ ਤੇ ਭਾਈ ਸਾਹਿਬ ਮੇਰੇ ਕੋਲ ਆਇਆ ਉਹਨੇ ਸੂਟ ਪਾਇਆ ਸੀਗਾ ਹਾਂ ਹਾਂ ਉਹ ਮੇਰੀ ਆਦਤ ਦੇ ਮੁਤਾਬਕ ਮੇਰੇ ਮੂੰਹੋਂ ਨਿਕਲ ਗਿਆ 2-3 ਵਾਰੀ ਹਿੰਦੁਸਤਾਨ ਹਾਂ ਹਾਂ ਉਹ ਮੈਨੂੰ ਆਣ ਕੇ ਕਹਿੰਦਾ ਕਿ ਭਾਈ ਸਾਹਿਬ ਤੁਸੀਂ ਹਿੰਦੁਸਤਾਨ ਨਾ ਕਿਹਾ ਕਰੋ ਜੀ ਆਫਟ ਵੈਰੀ ਆਊਟ ਆਫ ਪਲੇਸ ਤੇ ਮੈਂ ਜਗ੍ਹਾ ਉੱਥੋਂ ਮਤਲਬ ਥੋੜ੍ਹਾ ਜਿਹਾ ਲੰਗਰ ਖਾ ਕੇ ਤੇ ਮੈਂ ਮੁੜ ਕੇ ਵਾਪਸ ਆਪਣੇ ਟਾਊਨ 'ਚ ਆ ਗਿਆ ਜੀ ਕੋਈ ਘੱਟੋ ਘੱਟ ਗੱਲ ਨਹੀਂ ਕੀਤੀ ਆਵਾਜ਼ ਵੈਰੀ ਅਨੁਆਇਡ ਕਿ ਮੈਂ 200 ਮੀਲ ਚੱਲ ਕੇ ਆਇਆ ਜੀ ਤੇ ਵਾਈਸ ਸਟਾਫ ਨੂੰ ਐਪਰੀਸ਼ੀਏਟ ਕਰਦੇ ਹਾਂ ਤੇ ਮੇਰੇ ਮੂੰਹ ਨੂੰ ਪਤਾ ਨਹੀਂ ਵੀ ਹਿੰਦੁਸਤਾਨ ਨਿਕਲ ਗਿਆ ਸੀ ਕੀ ਇਹਦੇ ਵਿੱਚ ਕੋਈ ਨੁਕਸਾ ਜਾਂ ਕੀ ਮਤਲਬ ਆ ਮੈਨੂੰ ਨਹੀਂ ਪਤਾ ਹੈਗਾ ਹਾਂਜੀ ਕਿਉਂਕਿ ਮੈਂ ਉਸ ਮਾਹੌਲ ਦਾ ਜਾਂਪਾ ਹੋ ਕਰਕੇ ਜੀ ਜੀ ਉਸ ਮਾਹੌਲ 'ਚ ਰਿਹਾ ਹੋਣ ਕਰਕੇ ਛੋਟੀ ਉਮਰ ਤੋਂ ਸਾਡੇ ਜੈ ਹਿੰਦ ਤੇ ਹਿੰਦੁਸਤਾਨ ਕਿਹਾ ਜਾਂਦਾ ਸੀਗਾ ਹਾਂਜੀ ਹਾਂਜੀ ਹੁਣ ਵੀ ਮੈਂ ਜਿਸ ਮਾਹੌਲ 'ਚ ਰਹਿੰਦਾ ਇੱਥੇ ਸਤਿ ਸ਼੍ਰੀ ਅਕਾਲ ਤੇ ਜਦੋਂ ਜਦੋਂ ਜਿੱਦਾਂ ਆਪੋ ਆਪਣਾ ਮਾਹੌਲ ਹੁੰਦਾ ਠੀਕ ਨਹੀਂ ਜੀ ਜੀ ਉਸ ਤਰ੍ਹਾਂ ਮੈਂ ਤੁਹਾਡੇ ਕੋਲ ਰਹਿੰਦਾ ਮੈਂ ਤੁਹਾਡੇ ਵਰਗੇ ਜੈ ਕੋਈ ਬੋਲਣਾ ਪੈਂਦਾ ਤੁਹਾਡੇ ਵਰਗਾ ਮੈਨੂੰ ਸੁਭਾਅ ਹੋ ਜਾਂਦਾ ਪਰ ਉੱਥੇ ਤੁਹਾਡਾ ਨਹੀਂ ਰਹਿੰਦਾ ਹੈਗਾ ਜੀ ਜੀ ਠੀਕ ਨਹੀਂ ਜੀ ਜਿਹੜਾ ਦਰਦ ਹੈ ਆਪਣੇ ਸਮਾਜ ਲਈ ਉਹ ਤੁਹਾਡੇ 'ਚ ਵੀ ਉਹਨਾਂ ਜਾਂ ਮੇਰੇ 'ਚ ਵੀ ਉਹਨਾਂ ਜਾਂ ਬਾਕੀ ਭਾਈ ਜਿਹੜੇ ਵੀ ਉਹਨਾਂ ਨੇ ਮਨਾਉਣਾ ਨਾ ਜੀ ਜੀ ਅਮਰਤ ਬਾਣੀ ਵਾਲੇ ਹੈਗੇ ਆ ਜੀ ਦਰਦ ਉਹਨਾਂ ਦੇ ਮਨ 'ਚ ਵੀ ਹੈਗਾ ਇਹ 'ਚ ਕੋਈ ਸ਼ੱਕ ਨਹੀਂ ਜੀ ਜਿਹੜਾ ਉਹਨਾਂ ਨੇ ਤਰੀਕਾ ਅਖਤਿਆਰ ਕੀਤਾ ਉਹਦੇ ਬਹੁਤ ਹੀ ਉਹਨਾਂ ਨੇ ਸਮਾਜ ਨੂੰ ਡੈਮੇਜ ਕੀਤਾ ਇੰਨਾ ਡੈਮੇਜ ਕੀਤਾ ਉਹ ਰਿਪੇਅਰ ਹੋਣ ਵਾਲਾ ਨਹੀਂ ਹੈਗਾ ਜੀ ਉਹਨਾਂ ਨੇ ਤਾਂ ਉਹਨਾਂ ਦਾ ਬੇੜਾ ਹੀ ਕਰਤਾ ਨਾ ਹਾਂਜੀ ਤੁਸੀਂ ਮੈਂ ਠੀਕ ਮੈਂ ਤੁਹਾਨੂੰ ਸਿੱਧੀ ਕਰ ਰਿਹਾ ਹੈਗਾ ਮੈਨੂੰ ਕੋਈ ਪ੍ਰਵਾਹ ਨਹੀਂ ਕਿਸੇ ਵੀ ਹੈਗਾ ਜਿਹੜਾ ਮੈਂ ਗੱਲ ਕਹਿੰਦਾ ਮੈਂ ਕਹਿੰਦੇ ਹੈਗਾ ਜੀ ਜੀ ਦੇਖੋ ਮੇਰਾ ਕੋਈ ਇੰਟੈਂਸ਼ਨ ਨਹੀਂ ਕੋਈ ਕਿਸੇ ਜੋ ਮੈਂ ਆਦਤ ਦੇ ਹਿਸਾਬ ਨਾਲ ਕਹਿੰਦਾ ਪਰ ਤੁਹਾਨੂੰ ਥੋੜ੍ਹੀ ਜਿਹੀ ਤਕਲੀਫ ਹੁੰਦੀ ਹੈ ਮੇਰੇ ਹਿੰਦੁਸਤਾਨ ਕਹਿਣ ਦੇ ਨਾਲ ਜੀ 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 ਮੈਂ ਤੁਹਾਨੂੰ ਅਪਸੈਟ ਨਹੀਂ ਕਰਨਾ ਚਾਹੁੰਦਾ ਹਾਂਜੀ ਹਾਂਜੀ ਕਿਉਂਕਿ ਮੇਰਾ ਇੰਟੈਂਸ਼ਨ ਕਿ ਤੁਹਾਨੂੰ ਅਪਸੈਟ ਕਰਦਾ ਨਾ ਮੈਨੂੰ ਕੋਈ ਇਤਰਾਜ਼ ਆ ਨਾ ਹੀ ਮੈਨੂੰ ਇਹਨਾਂ ਨਾਮਾਂ ਨੂੰ ਮੈਨੂੰ ਕੋਈ ਤਕਲੀਫ ਹੈਗੀ ਆ ਹਾਂਜੀ ਔਰ ਤੁਹਾਡੇ ਵਿਚਾਰ ਤਾਂ ਮੈਨੂੰ ਕੋਈ ਤਕਲੀਫ ਨਹੀਂ ਹੈਗੀ ਮੈਂ ਵੀ ਮਤਲਬ ਜੇ ਨਾ ਤੁਹਾਨੂੰ ਸਹਿਮਤ ਆ ਬਹੁਤ ਤਰੀਕੇ ਕਰਨਾ ਤੇ ਜੀ ਜਿਹੜਾ ਸਾਡਾ ਕੌਲ ਆ ਉਹ ਇੱਕੋ ਹੀ ਆ ਪਰ ਰਸਤਾ ਕੋਈ ਵੱਖਰਾ ਵੱਖਰਾ ਹੋ ਸਕਦਾ ਉਹਨੂੰ ਆਪਾਂ ਆਪਣੀ ਅਨੁਸਾਰ ਦੀ ਪਰਖਸ਼ ਤੇ ਆ ਜੀ ਜੀ ਅਸਲ ਜੇ ਸੱਚ ਪੁੱਛੋ ਨਾ ਮੇਰੀ ਮਤਲਬ ਮੈਂ ਪ੍ਰੋਬਲਮ ਵਿੱਚ ਕਈ ਤਰ੍ਹਾਂ ਤੋਂ ਬਚਿਆ ਪਰ ਮੈਂ ਪਿੱਛੇ ਹੱਟਦਾ ਰਿਹਾ ਮੈਂ ਤੁਹਾਨੂੰ ਦੱਸਾਂ ਕਿ ਜਦ ਮੈਂ ਭਾਈ ਸਾਹਿਬ ਦਵਿੰਦਰ ਸਾਹਿਬ ਦਾ ਅਸੇ 5-7 ਸਾਲ ਦੇ ਲਿਆਣੇ ਹੋਣੇ ਆ ਹਾਂ ਹਾਂ ਮੈਂ 50 ਸਾਲ ਪਹਿਲਾਂ ਗੁਰੂ ਗ੍ਰੰਥ ਸਿੰਘ ਦਾ 300 ਸਾਲਾਂ ਜਨਮ ਦਿਨ ਸੀਗਾ ਉਹ 'ਚ ਇੱਕ ਮੈਂ ਆਰਟੀਕਲ ਲਿਖਿਆ ਉਹਦੇ ਜੀਵਨ ਦੇ ਦੇਸ਼ ਦੇ ਵਿੱਚ 50 ਸਾਲ ਪਹਿਲਾਂ ਜੀ ਉਹਦੇ ਵਿੱਚ ਮੈਂ ਇਹ ਕਿਹਾ ਕਿ ਜੇ ਬਾਬਾ ਨਾਨਕ ਮੁੜ ਕੇ ਦੁਨੀਆਂ 'ਚ ਵਾਪਸ ਆ ਜਾਣ ਜੀ ਤਾਂ ਉਹ ਇਹਨਾਂ ਗੁਰਦੁਆਰਿਆਂ 'ਚ ਆਉਣ ਇਹਨਾਂ ਗੁਰਦੁਆਰਿਆਂ 'ਚ ਬਾਬਾ ਨਾਨਕ ਦੇ ਗੁਰਦੁਆਰੇ ਵਿੱਚ ਆਉਣ ਤੋਂ ਮੁਨੱਕਰ ਕਰਦੇ ਹੁੰਦੇ ਜੀ ਜਿਹੜਾ ਮੇਰੇ ਗੁਰਦੁਆਰੇ ਦਾ ਪੈਗਨ ਸੀਗਾ ਉਹ ਕੱਟਣ ਕਿਸਮ ਦਾ ਆਦਮੀ ਸੀਗਾ ਹੱਲ ਵੀ ਹੈਗਾ ਉਹ ਤਾਂ ਮੇਰੇ ਯਾਦ ਦੋਸਤ ਵੈਸੇ ਹੋ ਚੁੱਕਾ ਤੇ ਉਹਨੇ ਮੈਨੂੰ ਦੂਸਰੇ ਹਫ਼ਤੇ ਕੁਰਬਾਨੀ ਕਰਕੇ ਆਪਣੇ ਕੋਲ ਆ ਕੇ ਬੈਠੇ ਇਹਨਾਂ ਦਿਨ ਤੁਸੀਂ ਕਿੱਦਾਂ
ਕਾਇਮ ਕਰ ਸਕਣਗੇ। ਤੁਸੀਂ ਇਹ ਵੀ ਕਈ ਦਫ਼ਾ ਕਹਿੰਦੇ ਆ ਕਿ ਜੈ ਭਾਰਤ ਬੜੀ ਖੁਸ਼ੀ ਨਹੀਂ ਕਰ ਰਿਹਾ, ਪਰ ਮੈਂ ਤਾਂ ਕਹਿੰਦਾ ਜੈ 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 ਯੂਕੇ ਕਹੀਏ ਤਾਂ ਸਾਨੂੰ ਰੋਟੀ ਦਿੱਤੀ ਆ ਜੀ, ਉਹ ਤਾਂ ਅਸੀਂ ਲਾਈਨ ਕਰੀ ਜਾਂਦੇ ਹੈਗੇ ਜਿਹਨੂੰ, ਮੈਂ ਤਾਂ ਕਹਿੰਦਾ ਜੈ ਯੂਕੇ ਕਹੋ ਤੁਹਾਨੂੰ, ਮਤਲਬ ਜਿਹਨੇ ਸਾਨੂੰ ਰੋਟੀ ਦਿੱਤੀ ਆ, ਹੈ ਦੂਜੇ ਭਾਰਤ ਨੇ ਸਾਨੂੰ ਕੀ ਦਿੱਤਾ, ਅਤੇ ਜੈ ਹਿੰਦੁਸਤਾਨ ਨੇ ਸਾਨੂੰ ਕੀ ਦਿੱਤਾ, ਹੈ ਠੀਕ ਹੈ ਅਸੀਂ ਸੈਂਟੀਮੈਂਟਲੀ ਤੁਹਾਨੂੰ ਬਿਲੋਂਗ ਕਰਦੇ ਹਾਂ ਜੀ, ਆਪਣੀ ਧਰਤੀ ਕੀ ਸੋਚ ਕਰਨਾ ਕਿ ਸੋਚਦਾ ਤੁਹਾਨੂੰ ਰੋਟੀ ਕਰ ਦਿੱਤੀ ਹੈਗੀ ਆ। ਸੋਰਾਜ ਥੈਂਕ ਯੂ, ਹਾਂਜੀ ਥੈਂਕ ਯੂ ਭਜਨ ਸਿੰਘ ਜੀ। ਭਜਨ ਸਿੰਘ ਜੀ ਦੇਖੋ, ਵਿਚਾਰ ਆਪਣੇ ਆਪਣੇ ਹੁੰਦੇ ਆ, ਆਪਣੇ ਆਪਣੇ ਖਿਆਲ ਹੁੰਦੇ ਆ, ਔਰ ਜਿਹੜੀ ਭਾਰਤ ਦੀ ਗੱਲ ਹੈਗੀ ਆ, ਅਸੀਂ ਵੀ ਕਿਸੇ ਟਾਈਮ 'ਤੇ ਸਾਨੂੰ ਨਹੀਂ ਪਤਾ ਸੀਗਾ, ਅਸੀਂ ਵੀ ਹਿੰਦੁਸਤਾਨ ਕਹਿ ਦਿੰਦੇ ਸੀ ਬੋਲਦੇ, ਮੈਂ ਵੀ ਕਹਿ ਦਿੰਦਾ ਨਿਕਲ ਜਾਂਦਾ ਕਿ ਨਿਕਲ ਜਾਂਦਾ ਸੀ, ਇਤਰਾਜ਼ ਵਾਲੀ ਕੋਈ ਗੱਲ ਨਹੀਂ ਹੈਗੀ। ਔਰ ਦੇਖੋ ਬਹੁਤ ਦੇਰ ਦੀ ਗੱਲ ਹੈ, 500 ਸਾਲ ਪਹਿਲਾਂ ਦੀ, ਕਿ ਗੁਰੂ ਨਾਨਕ ਦੇਵ ਨੇ ਵੀ ਹਿੰਦੁਸਤਾਨ ਦਾ ਲਫ਼ਜ਼ ਯੂਜ਼ ਕੀਤਾ, ਜਿਹੜੇ ਉਹਨੇ ਬਾਬਰ ਬਾਣੀ ਲਿਖੀ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਏਤੀ ਮਾਰ ਪਈ ਕੁਰਲਾਣੇ ਤੈਨ ਤੈਂ ਕੀ ਦਰਦ ਨਾ ਆਇਆ। ਸੋ ਉਹਨਾਂ ਦੀ ਜਿਹੜੀ ਉਹ ਬਾਣੀ, ਉਹਨਾਂ ਨੇ ਵੀ ਹਿੰਦੁਸਤਾਨ ਲਫ਼ਜ਼ ਜਿਹੜਾ ਉਹਨਾਂ ਨੇ ਵਰਤਿਆ ਸੀ ਉਸ ਟਾਈਮ 'ਤੇ। ਪਰ ਉਸ ਤੋਂ ਬਾਅਦ ਇਹ ਆ ਕਿ ਹਿਸਟਰੀ ਇਹ ਦੱਸਦੀ ਆ, ਜਦ ਤੋਂ RSS ਬਣੀ ਆ 1925 ਤੋਂ ਲਾ ਕੇ, ਉਹਨਾਂ ਨੇ ਇਹ ਨਾਰਾ ਦਿੱਤਾ ਕਿ ਅਸੀਂ ਭਾਰਤ ਜਿਹੜਾ ਹੈਗਾ ਇਹ ਭਾਰਤ ਹਿੰਦੁਸਤਾਨ ਬਣਾਉਣਾ ਹੈਗਾ, ਔਰ ਕਿਉਂਕਿ ਪਾਕਿਸਤਾਨ ਪਾਕਿਸਤਾਨ ਲੈ ਕੇ ਸਾਡਾ ਹਿੰਦੁਸਤਾਨ ਹੈ, ਸੋ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਦਾ ਜਿਹੜਾ ਹਿੰਦੁਸਤਾਨ ਦਾ ਏਜੰਡਾ ਆ ਅਸੀਂ ਉਹਨੂੰ ਸਪੋਰਟ ਕਰੀਏ, ਸਿਰਫ ਇਹੋ ਹੀ ਗੱਲ ਹੈ। ਨਾਲੇ ਦੇਖੋ ਨਾ, ਪਹਿਲਾਂ ਬੰਬਈ ਸੀ, ਹੁਣ ਮੁੰਬਈ ਸਾਰੇ ਕਹਿੰਦੇ, ਲਾਈਵ ਕਾਲ ਵੀ ਲੈਂਦੇ, ਗੁਰੂਗ੍ਰਾਮ ਗੁੜਗਾਓਂ ਸੀਗਾ ਗੁਰੂਗ੍ਰਾਮ ਕਹਿੰਦੇ ਹੈਗੇ, ਮਦਰਾਸ ਸੀ ਚੇਨਈ ਕਹਿੰਦੇ ਹੈਗੇ, ਔਰ ਅਸੀਂ ਉਸ ਚੀਜ਼ ਨੂੰ ਮੰਨਣ ਲੱਗ ਪੈਂਦੇ ਹਾਂ। ਬਿਲਕੁਲ, ਹੁਣ ਅਸੀਂ ਹਿੰਦੁਸਤਾਨ ਨੂੰ ਭਾਰਤ ਕਹਿੰਦੇ, ਤਾਂ ਭਾਰਤ ਹੈਗਾ ਤਾਂ ਭਾਰਤ ਨੂੰ ਹੋਣਾ ਚਾਹੀਦਾ, ਵਿਧਾਨ ਦੇ ਵਿੱਚ ਭਾਰਤ ਹੈ, ਹਿੰਦੁਸਤਾਨ ਨਹੀਂ ਹੈਗਾ, ਹੌਲੀ ਹੌਲੀ ਯੂਜ਼ ਟੂ ਹੋ ਜਾਣਾ ਚਾਹੀਦਾ। ਬਿਲਕੁਲ ਬਿਲਕੁਲ, ਹਾਂਜੀ ਹੈਲੋ ਜੀ, ਜਾਗਰ ਦੇ ਜੈਪਿੰਗ ਕੌਣ ਦੇ ਤੋਂ ਸਾਹਿਬ ਜੀ, ਸੋਰੀ ਟੂ ਕੀਪ ਯੂ ਵੇਟਿੰਗ ਮੇਹਰ ਚੰਦ ਜੀ, ਸੋਰੀ ਟੂ ਕੀਪ ਯੂ ਵੇਟਿੰਗ, ਹਾਂਜੀ ਜਸਟ ਕੁਛ ਲਾਈਨਾਂ ਹੈਗੀਆਂ ਬਾਬਾ ਸਾਹਿਬ ਬਾਰੇ ਮੈਂ ਕਹਿਣੀ ਚਾਹੁੰਦਾ। ਬਿਲਕੁਲ ਬਿਲਕੁਲ, ਭੀਮ ਰਾਓ ਜੋ ਕਰਨਾ ਸੀ ਕਰ ਗਿਆ, ਭੀਮ ਰਾਓ ਜੋ ਕਰਨਾ ਸੀ ਕਰ ਗਿਆ, ਹੁਣ ਵੇਲਾ ਹੈ ਸਦਾ ਲਈ ਜਾਗਣੇ ਆ, ਜੋ ਦੇ ਗਿਆ ਉਸਦੀ ਸੰਭਾਲ ਕਰ ਲਓ, ਕਾਹਨੂੰ ਸੋਚਦੇ ਦੂਜੇ ਨੂੰ ਜਾਗਣੇ ਦਾ, ਛੱਡ ਨਫ਼ਰਤਾਂ ਆਪਸੀ ਕਰੋ ਏਕਾ, ਯਤਨ ਕਰੋ ਮੈਂ ਨੂੰ ਤਿਆਗਣੇ ਆ, ਉਹ ਤਾਂ ਸੀ ਇਕੱਲਾ ਤੁਸੀਂ ਹੋ ਕਰੋੜਾਂ, ਹੁਣ ਤਾਂ ਸਮਾਂ ਹੈ ਜ਼ਾਲਮ ਨੂੰ ਛਾਂਗਣੇ ਆ। ਮਾਲਾ ਜੀ, ਅਹਿਸਾਸ ਗੁਲਾਮੀ ਦਾ ਓਨੇ ਕਰਾਉਣ ਦੇ ਲਈ ਜੀਵਨ ਗੁਲਾਮਾਂ ਲਈ ਸਾਰਾ ਸੀ ਲਾ ਦਿੱਤਾ, ਝੂਠ ਸੱਚ ਦਾ ਪਰਦਾ ਫਾਸ਼ ਕਰਕੇ ਰਾਤ ਸੱਤ ਦਾ ਉਹਨੇ ਦਿਖਾ ਦਿੱਤਾ, ਜਿਹੜੀ ਮਨੁੱਖਤਾ ਗੁਲਾਮੀ 'ਚ ਰਹਿ ਰਹੀ ਸੀ ਜਾਮ ਆਜ਼ਾਦੀ ਦਾ ਉਹਨੇ ਪਿਲਾ ਦਿੱਤਾ, ਅੱਜ ਲੋੜ ਹੈ ਉਹਨੂੰ ਸਮਝਣੇ ਦੀ, ਜੁਰਮ ਰੋਕਣਾ ਜਿਹਨੇ ਸਿਖਾ ਦਿੱਤਾ ਜੀ, ਬੜੇ ਦੁੱਖ ਚੱਲੇ ਸਾਡੇ ਵਾਸਤੇ ਹੁਣ, ਬੜੇ ਦੁੱਖ ਚੱਲੇ ਸਾਡੇ ਵਾਸਤੇ ਹੁਣ, ਜੋ ਕਿਹਾ ਹੁਣ ਕਰਕੇ ਦਿਖਾ ਦਿੱਤਾ, ਮਰਨ ਤੱਕ ਨਾ ਕਲਮ ਉਹਨਾਂ ਹੱਥੋਂ ਛੱਡੀ, ਜੀਵਨ ਗਰੀਬਾਂ ਦਾ ਉਹਨੇ ਸੁਹਾਰ ਦਿੱਤਾ, ਠਾਠ ਵਾਠ ਨਾ ਰਹਿਣ ਦੀ ਚਾਹਤ ਨਾ ਸੀ, ਠਾਠ ਵਾਠ ਨਾ ਰਹਿਣ ਦੀ ਚਾਹਤ ਨਾ ਸੀ, ਗਰੀਬ ਮਜ਼ਲੂਮਾਂ ਨੂੰ ਉਹਨੇ ਪਿਆਰ ਦਿੱਤਾ, ਅੰਬੇਦਕਰ ਨੂੰ ਜਸ਼ਨ ਨਹੀਂ ਭੁੱਲ ਸਕਦੇ, ਜਿਹਨੇ ਭਵਿੱਖ ਵੀ ਸਾਡਾ ਸੁਹਾਰ ਦਿੱਤਾ, ਜਿਹਨੇ ਭਵਿੱਖ ਵੀ ਸਾਡਾ ਸੁਹਾਰ ਦਿੱਤਾ। ਥੈਂਕ ਯੂ ਵੈਰੀ ਮਚ ਜੀ, ਥੈਂਕ ਯੂ ਵਿਜੇ ਜੀ। ਹੁਣ ਕੋਲ ਨਾ ਲਿਓ, ਟਾਈਮ ਥੋੜ੍ਹਾ ਰਹਿ ਗਿਆ। ਪਿਆਰੇ ਦਰਸ਼ਕੋ, ਮੈਂ ਬਹੁਤ ਹੀ ਜਲਦੀ ਨਾਲ ਇੱਕ ਦੋ ਗੱਲਾਂ ਕਹਿਣੀਆਂ ਚਾਹੁੰਦਾ ਹਾਂ ਕਿ ਅਸੀਂ ਬਹੁਤ ਦੇਰ ਦਾ, ਮੈਂ ਵੀ ਇਸ ਲਾਈਨ ਦੇ ਵਿੱਚ ਪਿਆ ਤਕਰੀਬਨ 64 ਤੋਂ ਲਾ ਕੇ,
आ जिहड़े कविता बोल के गए मेरे दोस्त ग्लासगो तो मेहर चंद जसल, वह भी मेरे नाल तकरीबन 64 दे असी काम करते हैं और असी हमेशा ही एक नारा लाने हाले भी चलती गल के 1585 की असी 85% है, पर जिसले वोटा पैनिया साढ़िया 15 भी निकल दिया उन्होंने 85 हो जानी है। और जिसले ये है कि असी गल्लां बातां करते हैं, गुरु रविदास जी महाराज ने भी कहा कि जात पात जिहड़ी भैड़ी है, जात पात के फेर में उलझ रहे सब लोग, और उन्होंने बेगमपुरे के सपने भी दिखाए। इस तरह बाबा साहब ने भी जात पात खत्म करके एक आदर्श समाज जिहड़ा सीगा उहदी स्थापना करनी चाहुंदे सन और विधान दे विच लिखिया। असी जिन्ने भी बाबा साहब नूं मन्नण वाले हाँ और जिन्ने भी श्री गुरु रविदास नूं मन्नण वाले हाँ, मैं ये बेनती करदा हाँ, क्योंकि हर वेले ये गल आउंदी है जी इकट्ठे हो जाओ, मैं कल्ले कल्ले नूं एक बेनती करदा हाँ बहुत सीरीयसली कि आप एक कमरे दे विच बैठ के दरवाजा बंद कर लो, रौला ना बाहर सुने, अपने आप की असैसमेंट करो, उन्हूं कहिंदे आ अपने आप से सोचो कि बाबा साहब ने जो कहा सेगा कि मेरा कारमा अगे जाना चाहिए हैगा, सोचो कि मैं उहदे लई किन्ना कंट्रीब्यूट किया। गुरु रविदास जी महाराज ने जो कहा सेगा कि स्वाधीनता जो हैगी आ वो मतलब पाप है, और उहदे खिलाफ एक बेगमपुरा स्टैबलिश करन लई जां लियाउण लई जातवाद तोड़न लई मैं किन्ना कुछ कीता हैगा। मैं ये गल तां कहिंदा प्यारे दर्शको कि साडी जिन्नी भी लड़ाई हैगी आ, बाबा साहब ने कहा सीगा पढ़ो लिखो इकट्ठे हो के संघर्ष करो, पर असी उधर नूं नहीं गए, साडी लड़ाई कुर्सियां दी रह गई, साडी लड़ाई अहुदियां दी रह गई। इन्हां तो प्यारे दर्शको निकलो जरूर। दविंदर जी तुसीं कुछ कहना है? हाँ जी, बस यही है कि गल्लां तां बहुत सीगियां पर हुण तां यही है वी जिहड़ा पूरा समाज जिहड़ा हैगा जात पात छड के उस चो बाहर आ के मजदूर किसान वर्कर सारे गरीब जिन्ने भी हैगे आ सारे एका करो, भारत नूं भी जिहड़ा हैगा जात तों रहत बनाओ और जिहड़ा लोकां नूं हैगा इहनूं मनुवाद तों रहत बनाओ। बिल्कुल, जिहड़ी ऊंच नीच है भारत विच्चों खत्म होनी चाहीदी आ, EVM खत्म होनी चाहीदी आ, लोकां दी जिहड़ी हैगी आ ताकत जिहड़े लोकां दे कोल ही होनी चाहीदी आ। बिल्कुल, वोट लोकां दी आ, लोकां दे कोल ही होनी चाहीदी, सरकार भी लोकां दी होनी चाहीदी आ जिहड़ी लोकां दे काम करे। प्यारे दर्शको, जिन्हां ने टैलीफोन किया सारिआं दा धन्नवाद, साडे दोहां वल्लों जय गुरदेव, जय भीम, जय भारत। टाइम खत्म हो गया, अगले हफ्ते फिर मिलांगे। थैंक यू।